सिमरो अंगद दोख दिकंदन अमरदास गुर हृदय त्यावो हृदय त्यावो श्री गुरु रामदास गुण गावो श्री अर्जुन विघ्नन के नाशक नाशक श्री हर गोबिंद शोभ सुमत प्रकाशक श्री हर राय नमो कर जोरी नमो कर जोरी गुरु हर कृष्ण मनाए बहोरी गुरु तेग बहादुर परम केर पाला परम केर पाला श्री गुरु गोबिंद सिंह बिसाला तरों तरा पर पुन पुन सीसा पुन पुन सीसा बंदो बार बार जगदीशा जिसमें है अमृत ज्ञान है माणक भगत बैराग श्री गुरु ग्रंथ साहिब उदद बंदो कर अनुराग एकंकार सतगुरु तेह प्रसाद सच होए वाहे गुरु जी की फतेह बिघ्न विनाशन सोए सतनाम श्री वाहे गुरु साहिब जी चौपाई एक दिवस श्री अर्जुन लगबाए खेलत अजर बिखै इत उत होए बालक गुर टिक जाए न को बरजै हुतै प्रथम ही सो एक दिन श्री अर्जुन लगबाए सच्चे पातशाह गरीब नवाज दीन दुनिया दे मालक चबर छत्र तखत दे मालक समरथ गुरु प्रतख गुरु धन ताने अंतर जामी सच्चे पातशाह गरीब नवाज दीन दुनिया दे मालक चबर छत्र तखत दे मालक समरथ गुरु प्रतख गुरु दीन दयाल कृपाल अंतर जामी पूर्ण पार ब्रह्म परमेश्वर वाहेगुरु अकाल पुरख स्वरूप सच्चे पातशाह धन धन सच्चे पातशाह गरीब नवाज धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज बड़े ही प्यार दे नाल सारियां सिख संगतां दोवें हाथ जोड़ के गज के कहो जी धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सच्चे पातशाह जी दी पवित्र पावन हाजरी विखे आप जी सिख संगतां बड़े ही प्यार नाल सज के बैठे हो गुरबाणी जी दा रस भिन्ना पाठ कीर्तन
आप जी ने बड़े ही प्यार दे नाल सरवण कीता है। दोवें हाथ जोड़ के अदब सत्कार सहित गज के फतेह बुलाओ जी। वाहिगुरु जी का खालसा वाहिगुरु जी की फतेह। धन धन अंतर जामी सच्चे पातशाह गुरु तीसरे पातशाह श्री गुरु अमरदास साहब जी की कथा आप जी सिख संगतां बड़े ही प्यार दे नाल सरवण करते हो। सच्चे पातशाह महाराज जी संगतां वास्ते तरह तरह के पदार्थ बनवाते हैं। आप महाराज फिक्का दलिया छकते हैं। फिक्का दलिया तुहानू पता ही है, कथा तुसी सुनी है। बाबा बुढ़ा साहब जी ने महाराज नू बेनती की, बाबा महाराज साढ़े वास्ते तुसी इन्ने वधिया पदार्थ बनाउंदे हो, आप तुसी फिक्का दलिया छकते हो। तो गुरु साहब सच्चे पातशाह ने बाबा जी नू फिर करके ही विखाया जी। गज के आखो वाहेगुरु। चुड़ा करके महाराज जी ने दिखाया जो जो पदार्थ संगत ने छके ना जी, ओदे अंश चुड़े विच मौजूद सन जी। महाराज कहन लगे बाबा जी जो गुरु नानक दियां संगतां छकदियां वो असीं छकदे हां। गुरु दी संगत विच ते साडे विच फर्क नहीं है, असीं इक्को ही रूप हाँ। वेखो किन्नी वड्डी वड्याई महाराज सच्चे पातशाह गरीब नवाज जी ने बख्शी जी। ओरे तो बाद सुनिया तुसी बीबी भानी जी अमृत वेले महाराज जी के दर्शन करने वास्ते आए। महाराज समाधि विच बैठे सन जी, अचानक ही फट्टी का भावा जिहड़ा चौंकी का सीगा वो टुट पिया। तो बीबी भानी जी नूं कुछ होर नहीं मिलिया, उन्हें छेती दे नाल अपना हाथ रख दिता जी। दो तीन घंटे लगातार बीबी भानी जी अपना हाथ रख के बैठे रहे। हाथां दे विच पावा खुब गया ते नाड़ियां फुल गईयां, हाथ उत्ते डूंघा जख्म होया जी। महाराज जी ने जदों नेत्र खोले बीबी भानी जी की सेवा वेखी जी। इन्ने प्यार नाल सेवा कीती, इन्ने प्यार नाल सेवा कीती। फिर महाराज ने वरां दियां झड़ियां ही ला दित्तियां जी। प्यारियो एक गल चेता रखियो, गुरु घर विच सेवा करन वाला बंदा सब कुछ ही प्राप्त कर लैंदा जी। गज के आखो वाहेगुरु। सेवा करन वाला निम्रता वाला मनुख जिहड़ा है ना जी, वह सब कुछ ही प्राप्त कर लैंदा जी। किवें बीबी जी होना ने महाराज दियां बख्शिशां लईयां वह तुसी सुनिया। महाराज सच्चे पातशाह जी ने आख्या तुहाडी कुल बड़ी महान होएगी। और बीबी भानी जी वर्गा है भी कोई होर नहीं, जिन्हां दा पति गुरु है ते जिन्हां दा पुत्र गुरु है जी। अगों बीबी भानी जी दा पोतरा भी गुरु है जी। इन्नियां गल्लां इकट्ठियां नहीं मिलदियां साध संगत जी जिहड़ियां बीबी भानी जी दे विच हन। सो हुण इहदे तो अगे आपां कथा सरवण करनी है, कोई रसना बांझी ना रहे, प्यार विच आओ। सारी संगत आखो धन धन श्री गुरु अमरदास साहिब जी महाराज। धन धन श्री गुरु अमरदास साहिब जी महाराज। धन धन श्री गुरु अमरदास साहिब जी महाराज। धन धन श्री गुरु अमरदास साहिब जी। धन धन श्री गुरु अमरदास साहिब जी महाराज। धन धन श्री गुरु अमरदास साहिब जी महाराज। सब सिख संगत गज के आखो जी सतनाम श्री वाहे गुरु साहिब जी। सतनाम श्री वाहे गुरु साहिब जी। एक दिवस श्री अर्जुन लग बाए। महाराज गुरु अमरदास साहिब जी दे दोतरा जी ते बीबी भानी जी दे पुत्र जी साडे समर्थ गुरु धन श्री गुरु अर्जन देव साहिब छोटी उम्र विच सन जी उदों। खेलत अजर बिखै इत उत होए। खेडदे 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 गुरु अर्जन देव साहब उस पासे आ गए जिस बन्ने धन गुरु अमरदास जी दा आसन हुंदा जी। हाँ जी। बालक गुर ढिग जाए ना को। ते महाराज जी दी हाजरी दी एक मर्यादा सीगी जी, सतगुरु जी दे कोल छोटा बच्चा नहीं सी आउंदा जी। हाँ जी।
ਬਰਜੇ ਹੋਤੇ ਪ੍ਰਥਮ ਹੀ ਸੋ। ਉਹ ਪਹਿਲਾਂ ਹੀ ਮਨਾ ਕੀਤਾ ਹੋਇਆ ਸੀਗਾ। ਉਹਦਾ ਕਾਰਨ ਇਹ ਹੈ ਵੀ ਜਿਹੜੇ ਛੋਟੇ ਬੱਚੇ ਜਦੋਂ ਆ ਜਾਂਦੇ ਆ, ਚਲੋ ਮਹਾਰਾਜ ਇਹਨਾਂ ਨੂੰ ਲੰਮੀਆਂ ਉਮਰਾਂ ਦੇਣ, ਵੱਡੇ ਵੱਡੇ ਪਦਵੀਆਂ ਦੇਣ ਇਹਨਾਂ ਨੂੰ, ਪਰ ਛੋਟੇ ਬੱਚੇ ਆ ਕੇ ਅਤੇ ਸੰਗਤ ਦੀ ਬਿਰਤੀ ਉਖੇੜਦੇ ਆ ਜੀ। ਹੁਣ ਇੱਕ ਬੱਚਾ ਵੇਖੋ ਕਿਵੇਂ ਉੱਚੀ ਉੱਚੀ ਆਵਾਜ਼ਾਂ ਮਾਰਨ ਦਿਆ ਸੀਗਾ ਜੀ। ਉਹਦੇ ਨਾਲ ਕੀ ਹੁੰਦਾ ਜੀ, ਉਹਦੇ ਨਾਲ ਜਿਹੜੇ ਟਿਕੇ ਹੁੰਦੇ ਆ ਨਾ, ਜਿਹੜੇ ਜੁੜੇ ਹੁੰਦੇ ਆ, ਉਹਨਾਂ ਦੀ ਸੁਰਤ ਵਿੱਚ ਵਿਘਨ ਪੈ ਜਾਂਦਾ ਜੀ, ਵਿਘਨ ਪੈ ਜਾਂਦਾ। ਇਸ ਕਰਕੇ ਇਕੱਲਾ ਗੁਰੂ ਅਮਰਦਾਸ ਜੀ ਨਹੀਂ, ਬੜੇ ਬੜੇ ਰੱਬ ਦੇ ਪਿਆਰਿਆਂ ਨੇ ਨਿਯਮ ਬਣਾਏ ਹੋਏ ਆ, ਜਿਨ੍ਹਾਂ ਮਾਵਾਂ ਦੇ ਕੋਲ ਛੋਟੇ ਪੁੱਤਰ ਨੇ, ਉਹ ਬੱਚੇ ਬਾਹਰ ਲੈ ਕੇ ਬੈਠੋ, ਬਾਹਰ ਲੈ ਕੇ ਬੈਠੋ। ਮਹਾਰਾਜ ਜੀ ਦੀ ਹਜ਼ੂਰੀ ਵਿੱਚ ਕੋਈ ਨਿੱਕਾ ਬਾਲਕ ਜਿਹੜਾ, ਉਹਨੂੰ ਆਉਣ ਦੀ ਆਗਿਆ ਨਹੀਂ ਸੀ ਹੈਗੀ ਜੀ। ਹਾਂਜੀ, ਸ਼ਮਸ ਬਹੀਨੋ ਜਾਏ ਨਾ ਪਾਸ, ਉਹਨੂੰ ਆਗਿਆ ਸੀ ਜੀ ਜਾਂ ਦਾੜਾ ਉੱਤਰ ਆਉਂਦਾ ਸੀਗਾ ਜੀ, ਜਿਹਨੂੰ ਦਾੜੀ ਆ ਜਾਂਦੀ ਸੀ ਨਾ ਜੀ, ਉਹ ਆ ਕੇ ਬਹਿ ਸਕਦਾ ਸੀ। ਕਿਉਂਕਿ ਉਹਦਾ ਕਾਰਨ ਇਹ ਹੈ, ਸੰਗਤ ਵਿੱਚ ਆਉਣਾ, ਆ ਕੇ ਬੈਠਣਾ, ਇਹ ਸਾਰੇ ਗੁਣ ਆਉਣੇ ਚਾਹੀਦੇ ਬੰਦੇ ਨੂੰ ਜੀ। ਹੁਣ ਇੱਕ ਕਲਾਸ ਹੈ ਜੀ, ਅਤੇ ਕਲਾਸ ਵਿੱਚ ਬੱਚਾ ਬਾਹਰ ਜਾਂਦਾ, ਟੀਚਰ ਨੂੰ ਪੁੱਛ ਕੇ ਜਾਂਦਾ ਜੀ, ਮੁੜ ਆਉਂਦਾ ਅਤੇ ਉਹ ਬਾਹਰ ਖਲੋ ਕੇ ਪੁੱਛਦਾ ਵੀ ਮੈਂ ਅੰਦਰ ਆ ਜਾਵਾਂ, ਅਤੇ ਫਿਰ ਟੀਚਰ ਆਖੇ ਤੋਂ ਫਿਰ ਆਉਂਦਾ ਜੀ। ਆਮ ਕਲਾਸ ਹੋਵੇ ਉੱਥੋਂ ਦੀ ਮਰਿਆਦਾ ਚਾਹੀਦੀ, ਅਤੇ ਗੁਰੂ ਦੀ ਸੱਚੀ ਦਰਗਾਹ ਹੈ ਜੀ, ਇੱਥੇ ਵੀ ਰੂਲ ਚਾਹੀਦੇ, ਮਰਿਆਦਾ ਚਾਹੀਦੀ ਹੈ, ਕਿਵੇਂ ਆਉਣਾ ਹੈ, ਕਿਵੇਂ ਬੈਠਣਾ ਹੈ। ਜਿਵੇਂ ਤੁਸੀਂ ਆ ਕੇ ਬੈਠਦੇ ਹੋ, ਪ੍ਰੇਮ ਨਾਲ ਕਥਾ ਸੁਣਦੇ ਹੋ। ਇੱਕ ਬੜਾ ਸਿਆਣਾ ਸਿੱਖ ਆਇਆ ਜੀ ਇੱਥੇ ਮਿਲਣ ਵਾਸਤੇ ਆਇਆ, ਅਤੇ ਉਹ ਬਾਅਦ ਵਿੱਚ ਨਾ ਮੈਨੂੰ ਆ ਕੇ ਮਿਲ ਕੇ ਬੈਠ ਕੇ ਕਹਿਣ ਲੱਗਾ ਹੋਰ ਗੱਲਾਂ ਦੀਆਂ ਗੱਲਾਂ, ਸੰਗਤ ਬੜੀ ਸਿਆਣੀ, ਕਹਿਣ ਲੱਗਾ ਬੜੇ ਪਿਆਰ ਨਾਲ ਬੈਠੇ ਹੈ, ਰਸ ਲੈ ਰਹੇ ਹੈ, ਕੋਈ ਕਾਹਲੀ ਨਹੀਂ, ਕੋਈ ਕੋਈ ਗੱਲ ਨਹੀਂ ਜੀ। ਇਹ ਉੱਥੇ ਹੁੰਦਾ ਜਿੱਥੇ ਗੁਰੂ ਜੀ ਦੀ ਮਿਹਰ ਹੋਵੇ ਜੀ। ਗੱਜ ਕੇ ਆਖੋ ਵਾਹਿਗੁਰੂ। ਹਜ਼ੂਰ ਸੱਚੇ ਪਾਤਸ਼ਾਹ ਗਰੀਬ ਨਵਾਜ, ਧੰਨ ਗੁਰੂ ਅਮਰਦਾਸ ਸਾਹਿਬ ਜੀ ਦੀ ਮਰਿਆਦਾ ਸੀਗੀ, ਉਹ ਬੱਚਾ ਨੇੜੇ ਆਵੇ ਜਿਹਨੂੰ ਦਾੜੀ ਆਉਣ ਲੱਗ ਪਈ ਜੀ। ਹਾਂਜੀ, ਅਸ ਆਇਸ ਗੁਰ ਕਰੀ ਪ੍ਰਕਾਸ਼, ਇਹ ਮਹਾਰਾਜ ਨੇ ਆਗਿਆ ਦਿੱਤੀ ਹੋਈ ਸੀਗੀ। ਬਹੁਤ ਜ਼ਰੂਰੀ ਹੈ ਜੀ ਇਹ ਕੰਮ ਜੀ, ਬਹੁਤ ਜ਼ਰੂਰੀ ਹੈ। ਬੱਚੇ ਆਉਣ, ਮੱਥਾ ਟੇਕਣ, ਨਮਸਕਾਰ ਕਰਨ, ਜਾਂ ਫਿਰ ਪ੍ਰੇਮ ਨਾਲ ਬਹਿ ਜਾਣ ਜੀ। ਆਉਂਦੇ ਭੱਜ ਕੇ ਆਉਣੂ ਜਾਂਦੇ, ਫਿਰ ਭੱਜ ਕੇ ਆਉਣੂ ਜਾਂਦੇ ਜੀ, ਸੰਗਤ ਦਾ ਧਿਆਨ ਉਖੜ ਜਾਂਦਾ ਜੀ। ਹਾਂਜੀ, ਤਬ ਸ਼੍ਰੀ ਅਰਜਨ ਸਹਿਜ ਸੁਭਾਏ। ਹੁਣ ਮਹਾਰਾਜ ਗੁਰੂ ਅਰਜਨ ਦੇਵ ਸਾਹਿਬ ਛੋਟੀ ਉਮਰ ਦੇ ਹੈ, ਪਰ ਇਹ ਬੱਚਿਆਂ ਵਰਗੇ ਨਹੀਂ ਹੈਗੇ ਜੀ। ਕਈ ਬੱਚੇ ਬੱਚਿਆਂ ਵਰਗੇ ਨਹੀਂ ਹੁੰਦੇ ਜੀ, ਉਹਨਾਂ ਦੇ ਚੱਲਣ ਫਿਰਨ ਉੱਠਣ ਬੈਠਣ 'ਚ ਫਰਕ ਹੁੰਦਾ ਜੀ। ਗੁਰੂ ਅਰਜਨ ਸਾਹਿਬ ਮਹਾਰਾਜ ਸਹਿਜ ਸੁਭਾਅ ਸੱਚੇ ਪਾਤਸ਼ਾਹ। ਹਾਂਜੀ, ਜਨਨੀ ਪਿੱਤ ਕੇ ਗ੍ਰਹਿ ਦਿਸ ਜਾਏ, ਅਤੇ ਮਹਾਰਾਜ ਆਪਣੇ ਨਾਨਾ ਜੀ ਦੇ ਕਮਰੇ ਵੱਲ ਨੂੰ ਤੁਰ ਪਏ ਜੀ। ਹਾਂਜੀ, ਅੰਤਰ ਪ੍ਰਿਸ਼ਵੇ ਤਹਿ ਲੱਗ ਗਏ, ਅਤੇ ਸਾਧ ਸੰਗਤ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਮਰੇ ਦੇ ਅੰਦਰ ਹੀ ਚਲੇ ਗਏ ਜੀ। ਗੱਜ ਕੇ ਆਖੋ ਵਾਹਿਗੁਰੂ। ਅਤੇ ਅੰਦਰ ਜਾ ਕੇ ਜਿਸ ਪਲੰਘੇ 'ਤੇ ਗੁਰੂ ਅਮਰਦਾਸ ਸਾਹਿਬ ਬੈਠੇ ਹੋਏ ਆ ਨਾ, ਉਸ ਪਲੰਘੇ 'ਤੇ ਪਹੁੰਚ ਗਏ ਜੀ, ਉਸ ਪਲੰਘੇ ਦੇ ਲਾਗੇ ਪਹੁੰਚ ਗਏ ਜੀ। ਹਾਂਜੀ, ਗੁਰ ਪਰਿਅੰਕ ਪਰ ਜੈ ਥਿਤ ਥੀਏ, ਪੌੜਨ ਸਮੇਂ ਹੋ ਤੋ ਸਭ ਜਾਨ। ਮਹਾਰਾਜ ਸੱਚੇ ਪਾਤਸ਼ਾਹ ਆਰਾਮ ਕਰ ਰਹੇ ਸਨ ਜੀ, ਆਰਾਮ ਕਰਨ ਦਾ ਸਮਾਂ ਸੀਗਾ ਉਦੋਂ। ਸੇਵਕ ਨਿਕਟ ਥੋਰ ਈਥਾਨ, ਤੇ ਮਹਾਰਾਜ ਗਰੀਬ ਨਵਾਜ ਸੱਚੇ ਪਾਤਸ਼ਾਹ ਜੀ ਦੇ ਕੋਲ ਸੇਵਕ ਨਹੀਂ ਸੀ ਉਦੋਂ ਜੀ ਕੋਈ ਜੀ। ਹਾਂਜੀ, ਭਾਨੀ ਨੇ ਸੁੱਤ ਜਾਏ ਨਿਹਾਰਾ, ਤੇ ਸਾਧ ਸੰਗਤ ਜੀ ਬੇਬੀ ਭਾਨੀ ਜੀ ਨੇ ਆਪਣੇ ਪੁੱਤਰ ਨੂੰ ਭਾਵ ਗੁਰੂ ਅਰਜਨ ਸਾਹਿਬ ਨੂੰ ਜਾਂਦਿਆਂ ਨੂੰ ਵੇਖ ਲਿਆ ਜੀ। ਧਾਈ ਗਹਿਨ ਹੇਤ ਡਰ ਧਾਰਾ, ਉਹ ਮਨ ਵਿੱਚ ਡਰ ਆ ਗਿਆ ਵੀ ਮਹਾਰਾਜ ਨੇ ਤੇ ਆਗਿਆ ਨਹੀਂ ਦਿੱਤੀ, ਤੇ ਪੁੱਤਰ ਮੇਰਾ ਮਹਾਰਾਜ ਕੋਲ ਚਲੇ ਚੱਲਾ। ਉਹ ਛੇਤੀ ਦੇ ਨਾਲ ਦੌੜ ਕੇ ਬੀਬੀ ਭਾਨੀ ਜੀ ਮਗਰ ਗਏ ਜੀ। ਹਾਂਜੀ, ਖੇਲਤ ਲੱਗੀ ਦੇ ਬਹੁ ਮਾਟੀ, ਠਾਂਡੋ ਗਹੇ ਪਲੰਘ ਕੀ ਪਾਟੀ। ਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਬਾਲ ਉਮਰ ਹੈ, ਖੇਡ ਰਹੇ ਹੈ, ਤੇ ਨਾਲੇ ਸਰੀਰ 'ਤੇ ਮਿੱਟੀ ਲੱਗੀ ਹੋਈ ਹੈ ਜੀ। ਹਾਂਜੀ, ਅਤੇ ਗੁਰੂ ਅਰਜਨ ਸਾਹਿਬ ਨਾ
ਪਲੰਗ ਦੇ ਪਾਵੇ ਨੂੰ ਫੜ ਕੇ ਤੇ ਖੜੇ ਹੋ ਗਏ ਜੀ ਗੱਜ ਕੇ ਆਖੋ ਵਾਹਿਗੁਰੂ ਉਮਰ ਛੋਟੀ ਹੈ ਨਾ ਪਲੰਗ ਦੇ ਪਾਵੇ ਨੂੰ ਫੜ ਕੇ ਤੇ ਖੜੇ ਹੋ ਗਏ ਮਹਾਰਾਜ ਹਾਂਜੀ ਆਵਤ ਜਨਨੀ ਲੱਗ ਤਹਿ ਗਇਓ ਅਜੇ ਬੀਬੀ ਭਾਨੀ ਜੀ ਨੇ ਨੇੜੇ ਆਉਣਾ ਹੈ ਹਾਂਜੀ ਸੰਗ ਪਲੰਗ ਕੇ ਠੰਡ ਆਉ ਪਾਇਓ ਓਨੇ ਚਿਰ ਨੂੰ ਮਹਾਰਾਜ ਖੜੇ ਹੋ ਗਏ ਜੀ ਪਲੰਗੇ ਤੇ ਪਾਵੇ ਨਾਲ ਜੀ ਬੇਬੀ ਭਾਨੀ ਜੀ ਨੇੜੇ ਪਹੁੰਚ ਗਏ ਜੀ ਹਾਂਜੀ ਗਹਿਣ ਹੇਤ ਜਬ ਨਿਕਟ ਸਿਧਾਰੀ ਤੇ ਜਦੋਂ ਫੜਨ ਵਾਸਤੇ ਨੇੜੇ ਹੋਏ ਨਾ ਜੀ ਬੀਬੀ ਭਾਨੀ ਜੀ ਹਾਂਜੀ ਪਿਖ ਕਿਰਪਾਲ ਨੇ ਗਿਰਾ ਉਚਾਰੀ ਗੱਜ ਕੇ ਆਖੋ ਤੇ ਸੱਚੇ ਪਾਤਸ਼ਾਹ ਗਰੀਬ ਨਵਾਜ ਜੀ ਨੇ ਨਾ ਆਪਣੇ ਦੋਤਰੇ ਨੂੰ ਵੇਖਿਆ ਤੇ ਵੇਖ ਕੇ ਮਹਾਰਾਜ ਨੇ ਬਚਨ ਕੀਤਾ ਜੀ ਨਹਿ ਲੈ ਜਾਹੋ ਰਹਿਣ ਦਿਓ ਖਰਿਓ ਗੱਜ ਕੇ ਆਖੋ ਮਹਾਰਾਜ ਕਹਿਣ ਲੱਗੇ ਲੈ ਕੇ ਨਾ ਜਾਵੋ ਇੱਥੇ ਹੀ ਖੜਾ ਰਹਿਣ ਦਿਓ ਹੁਣ ਗੱਲ ਧਿਆਨ ਨਾ ਸੁਣਿਓ ਆਮ ਬਾਲਕ ਨਹੀਂ ਹੈ ਇਹ ਨਹੀਂ ਵੀ ਮਹਾਰਾਜ ਦੋਤਰੇ ਕਰਕੇ ਕਹਿ ਰਹੇ ਵੀ ਸਾਡਾ ਦੋਤਰਾ ਲਾਗੇ ਰਹਿਣ ਦਿਓ ਗੁਰੂ ਅਮਰਦਾਸ ਜੀ ਨੂੰ ਪਤਾ ਇਹ ਗੁਰੂ ਅਰਜਨ ਦੇਵ ਸਾਹਿਬ ਨੇ ਇਹ ਗੁਰਤਾ ਗੱਦੀ ਦੇ ਮਾਲਕ ਨੇ ਤੇ ਵੇਖ ਲਓ ਬਚਪਨ ਨੂੰ ਹੀ ਗੁਰਤਾ ਦੇ ਪਾਸੇ ਆ ਗਏ ਜੀ ਮਹਾਰਾਜ ਦੇ ਪਲੰਗੇ ਦੇ ਕੋਲ ਆ ਗਏ ਜੀ ਹਾਂਜੀ ਜੁਗ ਕਰ ਸੋ ਗੁਰ ਗਹਿਬੋ ਕਰਿਓ ਤੇ ਸਾਧ ਸੰਗਤ ਜੀ ਮਹਾਰਾਜ ਨੇ ਦੋਵਾਂ ਹੱਥਾਂ ਨਾਲ ਫੜ ਲਿਆ ਜੀ ਗੁਰੂ ਅਰਜਨ ਸਾਹਿਬ ਨੂੰ ਹਾਂਜੀ ਉੱਪਰ ਕੋ ਉਠਾਏ ਤਬ ਤੋਲਿਓ ਤੇ ਉੱਪਰ ਨੂੰ ਚੁੱਕ ਕੇ ਤੋਲੀ ਜਿਵੇਂ ਆਪਾਂ ਕੋਈ ਚੀਜ਼ ਤੋਲੀ ਦੀ ਨੀ ਜੀ ਤੇ ਫੜ ਕੇ ਵੇਖੀ ਦੀ ਵੀ ਕਿੰਨਾ ਕੁ ਭਾਰ ਹੈ ਮਹਾਰਾਜ ਨੇ ਗੁਰੂ ਅਰਜਨ ਸਾਹਿਬ ਨੂੰ ਫੜ ਕੇ ਤੋਲਿਆ ਜੀ ਵੇਖਿਆ ਕਿੰਨਾ ਕੁ ਭਾਰ ਹੈ ਗਰੂ ਭਾਰ ਲੱਖ ਸ਼੍ਰੀ ਮੁਖ ਬੋਲਿਓ ਤੇ ਗੁਰੂ ਅਰਜਨ ਸਾਹਿਬ ਦਾ ਤਨ ਭਾਰਾ ਸੀਗਾ ਜੀ ਮੋਟਾ ਸੀਗਾ ਥੋੜਾ ਬਾਲ ਰੂਪ ਵਿੱਚ ਸਨ ਤੇ ਮਹਾਰਾਜ ਨੂੰ ਭਾਰਾ ਲੱਗਾ ਜੀ ਸਰੀਰ ਦੀ ਹਾਂਜੀ ਭਾਰੀ ਗੁਰ ਜਗ ਮੈਂ ਵਿਦਤਾ ਹੈ ਗੱਜ ਕੇ ਆਖੋ ਸਰੀਰ ਭਾਰਾ ਹੈ ਤੇ ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ ਭਾਨੀ ਬੜਾ ਭਾਰੀ ਗੁਰੂ ਬਣੇਗਾ ਭਾਰੀ ਦਾ ਭਾਵ ਹੁੰਦਾ ਵੱਡਾ ਵੱਡਾ ਛੱਠਮ ਪੀਰ ਬੈਠਾ ਗੁਰ ਭਾਰੀ ਭਾਰੀ ਵੱਡਾ ਕਹਿਣ ਲੱਗੇ ਭਾਰੀ ਗੁਰੂ ਪ੍ਰਸਿੱਧ ਹੋਵੇਗਾ ਇਹ ਬਾਣੀ ਕੋ ਬੇਹਿਤ ਬੜ ਹੋਇਆ ਹੈ ਮਹਾਰਾਜ ਕਹਿਣ ਲੱਗੇ ਇਹ ਬਾਣੀ ਦਾ ਬੋਹਿਥਾ ਹੋਏਗਾ ਜਹਾਜ਼ ਹੋਏਗਾ ਬਾਣੀ ਦਾ ਹਾਂਜੀ ਤਬ ਸ਼੍ਰੀ ਅਰਜਨ ਚਰਨ ਉਠਾਏ ਤੇ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਨਾ ਜੀ ਛੇਤੀ ਦੇ ਨਾਲ ਆਪਣਾ ਚਰਨ ਚੁੱਕਿਆ ਜੀ ਹਾਂਜੀ ਉੱਪਰ ਧਰਨ ਪ੍ਰਿਅੰਕ ਲੁਭਾਏ ਤੇ ਪਲੰਗੇ ਦੇ ਉੱਤੇ ਚਰਨ ਰੱਖਤਾ ਜੀ ਮਹਾਰਾਜ ਦੇ ਪਲੰਗੇ ਦੇ ਉੱਤੇ ਚਰਨ ਰੱਖਤਾ ਹੁਣ ਕੋਈ ਵੀ ਨਹੀਂ ਰੱਖਦਾ ਜੀ ਸਤਿਗੁਰਾਂ ਦੇ ਪੀੜਾ ਸਾਹਿਬ ਤੇ ਗੁਰੂ ਸਾਹਿਬ ਦੇ ਪਲੰਗੇ ਤੇ ਕੋਈ ਵੀ ਨਹੀਂ ਆਪਣਾ ਪੈਰ ਰੱਖਦਾ ਜੀ ਗੁਰੂ ਦੇਖ ਕਰ ਬਾਕ ਬਖਾਨੇ ਤੇ ਮਹਾਰਾਜ ਵੇਖ ਕੇ ਨਾ ਬੀਬੀ ਭਾਨੀ ਜੀ ਨੂੰ ਕਹਿਣ ਲੱਗੇ ਅਬ ਤੇ ਹੀ ਗਾਦੀ ਲਲਚਾਨੇ ਗੱਜ ਕੇ ਆਖੋ ਮਹਾਰਾਜ ਕਹਿੰਦੇ ਭਾਨੀ ਇਹਨੂੰ ਤੇ ਹੁਣੇ ਹੀ ਗੱਦੀ ਦਾ ਲਾਲਚ ਹੈ ਇਹ ਤੇ ਹੁਣੇ ਹੀ ਲਾਲਚ ਆ ਗਿਆ ਗੱਦੀ ਦਾ ਹਾਂਜੀ ਆਪਣੇ ਪਿਤਾ ਪਾਸ ਲੈ ਲੀਜੇ ਮਹਾਰਾਜ ਨਾ ਗੁਰੂ ਅਰਜਨ ਸਾਹਿਬ ਵੱਲ ਵੇਖ ਕੇ ਕਹਿਣ ਲੱਗੇ ਇਹ ਗੱਦੀ ਆਪਣੇ ਪਿਤਾ ਦੇ ਕੋਲੋਂ ਲਿਓ ਕਹਿਣ ਲੱਗੇ ਪਿਤਾ ਕੋਲੋਂ ਲਿਓ ਤਬ ਲੱਗ ਧੀਰਜ ਧਾਰ ਥਰੀ ਜਹਿ ਉਹਨਾਂ ਚਿਰ ਤੱਕ ਅਜੇ ਧੀਰਜ ਧਾਰੋ ਕਹਿਣ ਲੱਗੇ ਅਜੇ ਨਹੀਂ ਪੈਰ ਰੱਖਣਾ ਹੁਣ ਵੇਖ ਲਓ ਛੋਟੀ ਉਮਰ ਹੈ ਉਹਨਾਂ ਨੂੰ ਇਸ ਗੱਲ ਦਾ ਆਪਾਂ ਵੇਖੀਏ ਸਰੀਰ ਕਰਕੇ ਬਾਲਕ ਨੂੰ ਕੀ ਪਤਾ ਹੈ ਪਰ ਮਹਾਰਾਜ ਸੱਚੇ ਪਾਤਸ਼ਾਹ ਪਹਿਲਾਂ ਹੀ ਗੱਲਾਂ ਕਰੀ ਜਾਂਦੇ ਜੀ ਹਾਂਜੀ ਸੁਣ ਕਰ ਪਿਤਾ ਬਾਕ ਅਨੁਕੂਲੇ ਬੇਬੇ ਭਾਨੀ ਜੀ ਇਹ ਬਚਨ ਸੁਣ ਕੇ ਬੜੇ ਖੁਸ਼ ਹੋਏ ਜੀ ਆਪਣੇ ਪਿਤਾ ਜੀ ਦੇ ਇਹ ਕਹਿ ਰਹੇ ਵੀ ਆਪਣੇ ਪਿਤਾ ਕੋਲੋਂ ਗੱਦੀ ਲੈਣੀ ਹੈ ਅਤੇ ਇਹ ਵੀ ਗੱਦੀ ਲੈਣਗੇ ਇਹਦਾ ਮਤਲਬ ਵੀ ਮੇਰੇ ਪਤੀ ਨੂੰ ਗੱਦੀ ਦੇਣਗੇ ਮਹਾਰਾਜ ਹਾਂਜੀ ਅਧਿਕ ਕਿਰਪਾ ਲਖ ਮਨ ਮੈਂ ਫੂਲੇ ਅਤੇ ਬੇਬੇ ਭਾਨੀ ਜੀ ਨੇ ਆਪਣੇ ਮਨ ਵਿੱਚ ਪਤਾ ਕੀ ਸੋਚਿਆ ਅੱਜ ਰੱਬ ਮੇਰੇ 'ਤੇ ਬੜਾ ਮਿਹਰਬਾਨ ਹੈ ਗੱਜ ਕੇ ਆਖੋ ਵਾਹਿਗੁਰੂ ਅੱਜ ਮੇਰੇ 'ਤੇ ਰੱਬ ਬੜਾ ਮਿਹਰਬਾਨ ਹੈ ਇੰਨੇ ਵੱਡੇ ਵੱਡੇ ਬਚਨ ਮਹਾਰਾਜ ਮੇਰੇ ਨਾਲ ਕਰਕੇ ਮੇਰੇ ਪੁੱਤਰ ਬਾਰੇ ਇੰਨੇ ਵੱਡੇ ਬਚਨ ਕਰਤੇ ਜੀ ਚੇਤਾ ਰੱਖਿਓ ਮਾਵਾਂ ਭੈਣਾਂ ਬੀਬੀਆਂ ਜਿੰਨੀਆਂ ਸਿਆਣੀਆਂ ਹੋਣਗੀਆਂ ਨਾ ਸੰਗਤ ਜੀ ਉਹਨਾਂ ਘਰ ਵਿੱਚ ਸ਼ਾਂਤੀ ਅਤੇ ਭਲਾ ਰਹੇਗਾ ਜੀ
खुशी वाला समा वेखण बीबिया उस दिन हाथ जोड़ के मालक का शुक्र करया करन जी। बेबे भानी जी ने शुक्र किया परमेश्वर जी का जी। लग सुत को गुर चरणन पाएव ते अपने उस छोटे पुत्र नू ना भाव गुरु अर्जन साहब नू महाराज के चरणा च लटा दिता जी। वेखो इको ही कमरा जी, तीसरे गुरु जी भी है ते पंजवें भी है जी उत्थे जी। लेकर गोद प्रमोद ले आएव ते फिर अपनी गोद विच चुक लिया जी, गोद विच चुक लिया। एक ए भी बचन आउंदा है, एक दिन गुरु अर्जन देव साहब खेड़दे गए ते जेड़ा पलंगा गुरु अमरदास जी दा सी ना जी उन्हों फड़ के हलाउण लगे जी। ते महाराज ने बचन किया, ए केड़ा ऐसा जोधा भारी जिन मंजी हलाई साड़ी सारी। ते बीबी भानी जी कहन लगे, महाराज आप जी दा दोतरा। ते महाराज कहन लगे, दोतरा नहीं दोहिथा बाणी का बोहिथा। गज के आखो वाहे गुरु, ए बाणी दा जहाज है, जहाज है। जिन्ने स्वरूप गुरु जी दे होए जी ते श्री गुरु ग्रंथ साहब विच सब तो वध जिहड़ी बाणी है वह श्री गुरु अर्जन साहब जी दी है। हाँ, तीनों पुत्रन को प्रतपारत। ओ माता भानी जी बीबी भानी जी पाल दे तो तिना पुत्रा नू ने, पर ध्यान गुरु अर्जन साहब का ज्यादा रख दे जी। कुदरती है जड़ा बच्चा होनहार हो ना वह ध्यान खिंच लेंदा जी बंदे दा जी। हाँ, पित सेवा मैं प्रीति धारत। अपने पिता जी की सेवा करते रहते बड़े प्यार दे नाल जी। हाँ जी, तिम ही रामदास बडभागे। उस तरह उधर गुरु रामदास जी बड़े प्यार नाल सेवा करते जी। निस बासुर सेवा मह लागे, दिन रात गुरु रामदास जी सेवा च लगे रहिंदे। बेबे भानी जी सेवा च लगे रहिंदे है ते गुरु अमरदास जी नू रबी जानदे है। गज के आखो वाहे गुरु, बड़ी भावना नाल सेवा करते है। दोहरा एक दिन श्री सतगुरु जी अमरदास सुखरास। गज के आखो वाहे गुरु। एक दिन सच्चे पातशाह गरीब नवाज धन गुरु अमरदास साहब जी ने करो हकारन एकलो पारो अपने पास। महाराज ने इकल्या नू भाई पारो जी नू बुलाया जी। भाई पारो जी का पता ना जी, भाई पारो जी परमहंस ने जी। गुरु अंगद साहब जी घूमते होंगे सन ते गुरु अंगद देव महाराज जी दे कोल आके सेवा करनी। एक दिन गुरु अंगद देव महाराज नू कहन लगे भी परमहंस की हुंदा, ते गुरु अंगद देव जी ने दस्या एक हंस हुंदा एक परमहंस हुंदा जी। हंस अपनी चुंज नाल दुध ते पानी नू वखरा वखरा कर देंदा जी ते दुध छक लैंदा जी पानी छड देंदा जी। परमहंस गुरु दे सिख हुंदे है जेडे रहिंदे ते संसार विच है, पर माया नू छाड़ लेंदे ते परमेश्वर नाल ध्यान जोड़ लेंदे जी। ते गुरु अमरदास साहब ने ते इत्थों तक कहता सी, भाई पारो तू ही परमहंस है। भाई पारो जी बड़े महान ब्रह्म ज्ञानी सिख होए डल्ले पिंड दे जी। महाराज ने भाई पारो जी नू अपने कोल सद्या जी। चौपाई परमहंस अवस्था जाही। जिन्ना दी परमहंस वाली अवस्था है भाई पारो जी दी। जड़ प्रेम नाल कहो, प्रेम नाल कहो तन तन भाई पारो जी, तन तन भाई पारो जी। जड़ चेतन एक ते लिख बिलगाही, मतलब एक रासी रेंदे जी भाई पारो जी। हर एक जड़ चेतन विच वाहेगुरु जी दे दर्शन करदे भाई पारो जी। जिम पानी पै एक हो जाए, हंस कर है दोइन पृथकाए। बस ओहो फिर गल आ गई, जिवें पानी ते दुध एको जान कोई रला दे जी। आ होने वाले दुध वेचण वाले हो सकदा इंज करदे होण जी, दुध च पानी पा देंदे होण जी। हंस कर है दोइन पृथकाए, हंस जिहड़ा
ਉਹ ਦੁੱਧ ਅਤੇ ਪਾਣੀ ਨੂੰ ਵੱਖੋ ਵੱਖਰਾ ਕਰ ਦਿੰਦਾ ਜੀ। ਉਹ ਜਦੋਂ ਚੁੰਝ ਮਾਰਦਾ ਨਾ ਜੀ, ਆਪੇ ਵੱਖਰੋ ਵੱਖਰਾ ਹੋ ਜਾਂਦਾ ਜੀ। ਹਾਂਜੀ, ਤੁਰੀਆ ਮਹਿ ਬ੍ਰਿਤ ਥਿਤ ਨਿਤ ਰਹੇ। ਬਸ ਇਸੇ ਤਰ੍ਹਾਂ ਇਹਨਾਂ ਸੰਸਾਰ ਦੇ ਪਦਾਰਥਾਂ ਨੂੰ ਛੱਡ ਲਿਆ ਅਤੇ ਦੁੱਧ ਤੱਤ ਵਾਹਿਗੁਰੂ ਜੀ ਦੇ ਨਾਮ ਨੂੰ ਗ੍ਰਹਿਣ ਕੀਤਾ ਜੀ। ਸਦਾ ਚੌਥੇ ਪਦ ਵਿੱਚ ਇਹਨਾਂ ਦੀ ਅਵਸਥਾ ਟਿਕੀ ਰਹਿੰਦੀ, ਸਹਿਜ ਪਦ ਵਿੱਚ। ਹਾਂਜੀ, ਢਿੱਗ ਬਿਠਾਏ ਤੇ ਸੋ ਗੁਰ ਕਹੇ। ਵਾਹ ਵਾਹ, ਗੱਜ ਕੇ ਆਖੋ। ਕਈ ਬੰਦੇ ਹੁੰਦੇ ਜੀ ਜਿਨ੍ਹਾਂ ਨਾਲ ਬੰਦਾ ਇਕੱਲਾ ਗੱਲ ਕਰਦਾ ਜੀ। ਹਾਂਜੀ, ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਨਾ ਭਾਈ ਪਾਰੋ ਜੀ ਨੂੰ ਇਕੱਲਿਆਂ ਨੂੰ ਕੋਲ ਬਿਠਾ ਲਿਆ ਜੀ। ਮਨ ਮੇਰੇ ਮੈਂ ਅਬ ਇਮ ਆਵੈ। ਮਹਾਰਾਜ ਕਹਿਣ ਲੱਗੇ, ਭਾਈ ਪਾਰੋ, ਸਾਡੇ ਮਨ ਵਿੱਚ ਇੱਕ ਫੁਰਨਾ ਹੈ, ਬੜੇ ਧਿਆਨ ਨਾਲ ਸੁਣਿਓ। ਹਾਂਜੀ, ਗੁਰਤਾ ਗਾਦੀ ਤੋਹੇ ਬਿਠਾਵੈ। ਗੱਜ ਕੇ ਆਖੋ, ਵੇਖ ਲਓ ਕਿੰਨਾ ਪਿਆਰ ਹੋਏਗਾ। ਮਹਾਰਾਜ ਕਹਿੰਦੇ, ਭਾਈ ਪਾਰੋ, ਤੁਹਾਡੀ ਅਵਸਥਾ ਬਹੁਤ ਉੱਚੀ ਹੋ ਚੁੱਕੀ ਹੈ, ਤੁਹਾਨੂੰ ਗੁਰਤਾ ਗੱਦੀ 'ਤੇ ਬਿਠਾ ਦਈਏ, ਗੁਰੂ ਬਣਾ ਦਈਏ। ਹਾਂਜੀ, ਹੁਣ ਦੱਸੋ ਇਹ ਗੱਲ ਮਹਾਰਾਜ ਕਿਸੇ ਹੋਰ ਨੂੰ ਕਹੀ ਜੀ? ਨਹੀਂ ਕਹੀ ਜੀ। ਚੈੱਕ ਵੀ ਕਰਨਾ ਨਾ ਜੀ ਸਿੱਖ ਨੂੰ ਜੀ। ਹਾਂਜੀ, ਪਰਮ ਹੰਸ ਮੇਰੋ ਹੀ ਰੂਪ। ਮਹਾਰਾਜ ਕਹਿਣ ਲੱਗੇ, ਉਹਦਾ ਕਾਰਨ ਇਹ ਹੈ, ਭਾਈ ਪਾਰੋ ਜੀ, ਤੁਸੀਂ ਸਾਡਾ ਰੂਪ ਬਣ ਚੁੱਕੇ ਹੋ। ਗੱਜ ਕੇ ਆਖੋ, ਵਾਹਿਗੁਰੂ। ਹਾਂਜੀ, ਪਰਮ ਅਵਸਥਾ ਸਦਾ ਅਨੂਪ। ਤੁਹਾਡੀ ਅਵਸਥਾ ਬੜੀ ਉੱਚੀ ਹੋ ਗਈ ਹੈ, ਪਰਮੇਸ਼ਰ ਨਾਲ ਓਤ ਪੋਤ ਹੋ ਗਏ ਹੋ। ਬਖਸ਼ਤ ਹਾਂ ਮੈਂ ਜਗ ਗੁਰਿਆਈ। ਮਹਾਰਾਜ ਕਹਿਣ ਲੱਗੇ, ਭਾਈ ਪਾਰੋ, ਗੱਲ ਕਰੋ, ਤੁਹਾਨੂੰ ਗੁਰਿਆਈ ਬਖਸ਼ਿਸ਼ ਕਰ ਦਈਏ, ਤੁਹਾਨੂੰ ਗੁਰਤਾ ਗੱਦੀ 'ਤੇ ਬਿਠਾ ਦਈਏ। ਕਰਹੋ ਉਧਾਰ ਲੋਕ ਸਮੁਦਾਈ। ਲੋਕਾਂ ਦਾ ਉਧਾਰ ਕਰਿਓ। ਗੱਜ ਕੇ ਆਖੋ, ਭਗਤ ਜਗਤ ਮੈਂ ਅਧਿਕ ਬਿਰਥਾ ਹੋ, ਪਰ ਉਪਕਾਰ ਕਾਰ ਕੋ ਸਾਰ ਹੋ। ਪਰ ਉਪਕਾਰ ਕਰਨ ਦਾ ਤੁਹਾਡੇ ਮਨ 'ਚ ਅੱਗੇ ਹੀ ਚਾਅ ਬੜਿਆ ਰਹਿੰਦਾ ਜੀ। ਗੁਰਮੁਖਾਂ ਦੇ ਮਨ 'ਚ ਪਰ ਉਪਕਾਰ ਹੁੰਦਾ ਜੀ। ਮਹਾਰਾਜ ਕਹਿਣ ਲੱਗੇ, ਪਰ ਉਪਕਾਰ ਤੁਹਾਡੇ ਮਨ 'ਚ ਪਹਿਲਾਂ ਹੀ ਬੜਾ ਹੈ, ਅਤੇ ਦੱਸੋ ਫਿਰ, ਤੁਹਾਨੂੰ ਗੁਰਤਾ ਗੱਦੀ 'ਤੇ ਬਿਠਾ ਦਿੰਦੇ ਹਾਂ। ਇਹ ਸਲਾਹ ਨਾ ਸਮਝਿਓ, ਇਹ ਕੋਈ ਆਮ ਖੇਡ ਨਹੀਂ ਹੈਗੀ ਵੀ ਮਹਾਰਾਜ ਸਲਾਹ ਮਾਰਨ ਦੇ ਹੈ। ਹਾਂਜੀ, ਕਰ ਜੋਰੇ ਪਾਰੋ ਪਗ ਪਰਿਓ। ਵਾਹ ਵਾਹ ਵਾਹ, ਭਾਈ ਪਾਰੋ ਜੀ ਨੂੰ ਇੰਨਾ ਵੱਡਾ ਔਫਰ ਮਿਲਿਆ ਜੀ, ਅਤੇ ਭਾਈ ਪਾਰੋ ਜੀ ਨੇ ਪਤਾ ਕੀ ਕੀਤਾ? ਭਾਈ ਪਾਰੋ ਜੀ ਨੇ ਹੱਥ ਜੋੜ ਲਏ ਅਤੇ ਗੁਰੂ ਅਮਰਦਾਸ ਜੀ ਦੇ ਚਰਨਾਂ 'ਚ ਡਿੱਗ ਪਏ ਜੀ। ਤੁਸੀਂ ਵੀ ਸਿਰ ਝੁਕਾਓ। ਧੰਨ ਗੁਰੂ ਅਮਰਦਾਸ ਸਾਹਿਬ ਜੀ, ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਜੀ। ਤਰਾਹੇ ਤਰਾਹੇ ਕਰ ਬਚਨ ਉਚਰਿਓ। ਨਾ ਮਹਾਰਾਜ, ਰੱਖ ਲਓ ਰੱਖ ਲਓ, ਇਸ ਤਰੀਕੇ ਨਾਲ ਬੇਨਤੀ ਕਰਨ ਲੱਗੇ ਜੀ। ਹਾਂਜੀ, ਪ੍ਰਭ ਜੀ ਗੁਰ ਸਿੱਖੀ ਮੁਝ ਭਾਵੇ। ਮਹਾਰਾਜ, ਗੁਰੂ ਨਹੀਂ ਬਣਨਾ, ਮੈਨੂੰ ਤੇ ਸਿੱਖੀ ਚੰਗੀ ਲੱਗਦੀ ਹੈ। ਅੱਜ ਹਰ ਬੰਦਾ ਗੁਰੂ ਬਣਨਾ ਚਾਹੁੰਦਾ ਜੀ। ਮਹਾਰਾਜ ਮੈਨੂੰ ਤੇ ਸਿੱਖੀ ਚੰਗੀ ਲੱਗਦੀ ਹੈ। ਗੁਰਿਆਈ ਸਤ ਗੁਰਹਿ ਸੁਹਾਵੈ। ਮਹਾਰਾਜ, ਗੁਰਿਆਈ ਤੇ ਗੁਰੂਆਂ ਨੂੰ ਹੀ ਚੰਗੀ ਲੱਗਦੀ ਹੈ, ਮੈਂ ਤੇ ਸਿੱਖ ਹਾਂ। ਹਾਂਜੀ, ਮੁਝ ਪਰ ਕਿਰਪਾ ਦ੍ਰਿਸ਼ਟ ਕਹੁ ਧਰੀਐ। ਮਹਾਰਾਜ, ਗੁਰੂ ਤੇ ਨਹੀਂ ਬਣਨਾ, ਹਾਂ ਇੱਕ ਮੰਗ ਜ਼ਰੂਰ ਮੈਂ ਮੰਗਾਂਗਾ, ਉਹ ਇਹ ਹੈ, ਮਹਾਰਾਜ ਮੇਰੇ ਤੇ ਮਿਹਰ ਦੀ ਦ੍ਰਿਸ਼ਟੀ ਜ਼ਰੂਰ ਕਰੋ, ਕਿਰਪਾ ਦੀ ਦ੍ਰਿਸ਼ਟੀ ਜ਼ਰੂਰ ਕਰੋ। ਹਾਂਜੀ, ਗੁਰ ਸਿੱਖੀ ਪਦ ਬਖਸ਼ਣ ਕਰੀਐ। ਜੇ ਕੁਛ ਦੇਣਾ ਹੀ ਹੈ ਨਾ, ਤੇ ਮਹਾਰਾਜ ਮੇਰੀ ਝੋਲੀ ਵਿੱਚ ਸਿੱਖੀ ਦੀ ਦਾਤ ਪਾ ਦਿਓ। ਕਮਾਲ ਦੀ ਗੱਲ ਹੈ, ਗੁਰੂ ਸਾਹਿਬ ਕਹਿ ਰਹੇ ਗੁਰੂ ਬਣ ਜਾ, ਤੇ ਭਾਈ ਪਾਰੋ ਜੀ ਕਹਿੰਦੇ ਮਹਾਰਾਜ ਮਿਹਰ ਕਰ ਦਿਓ ਤੇ ਮੈਨੂੰ ਸਿੱਖੀ ਦੇ ਦਿਓ। ਹਾਂਜੀ, ਕਹਿ ਇਮ ਗਹੇ ਹਾਥ ਗੁਰ ਚਰਨਾ। ਇਹ ਕਹਿ ਕੇ ਨਾ ਭਾਈ ਪਾਰੋ ਜੀ ਬੈਰਾਗੀ ਹੋ ਗਏ, ਤੇ ਪਿਆਰਿਓ ਭਾਈ ਪਾਰੋ ਜੀ ਨੇ ਗੁਰੂ ਅਮਰਦਾਸ ਜੀ ਦੇ ਚਰਨ ਫੜ ਲਏ ਜੀ। ਕਿੱਡੀ ਵੱਡੀ ਅਵਸਥਾ ਹੋਏਗੀ ਜੀ। ਹਾਂਜੀ, ਬਖਸ਼ੋ ਆਗਿਆ ਮੋਰਨ ਕਰਨਾ। ਤੇ ਮਹਾਰਾਜ ਬਖਸ਼ ਲਓ, ਮੈਂ ਤੁਹਾਡੀ ਆਗਿਆ ਮੋੜੀ ਹੈ। ਮਹਾਰਾਜ ਤੁਸੀਂ ਮੈਨੂੰ ਕਿਹਾ, ਮੈਂ ਅੱਗੋਂ ਨਾ ਕਰ ਦਿੱਤੀ, ਮੈਨੂੰ ਬਖਸ਼ ਦਿਓ,
पर महाराज सच्चे पातशाह मैं गुरु नहीं बनना, मैं ते सिख हैगा सच्चे पातशाह। सुनत बिनै गुर अमर बखाना। महाराज सच्चे पातशाह जी ने भाई पारो जी की बेनती सुनी ते सच्चे पातशाह गरीब नवाज इंज कहण लगे जी, जे कर सिखी मैं मन माना। गज के आखो वाहे गुरु, फिर आखो वाहे गुरु। महाराज कहण लगे भाई पारो, जे सिखी बने रहना सिख बनना है। सदने अपने तब चल जावो। महाराज कहते हुण अपने घर जाओ, फिर ये साडा वचन मनो, उठो ते अपने घर चले जावो। तन त्यागो हो नह बिलम लगावो हो, देर नहीं लाउणी। ते गुरु अमरदास साहब कहण लगे भाई पारो, अपना शरीर त्याग दियो। उहदा कारण यह है सिख दी अवस्था बड़ी उच्ची बन गई है, सिख की अवस्था गुरु रूप हो गई है। ते गुरु साहब कह रहे हैं तेनू सिखा गुरु बना दिए, कल नू किते कोई गल ना आ जावे। महाराज कहन लगे भाई पारो, तुहाडी शरीर की उम्र भी पूरी हो गई है, जाओ शरीर त्याग दिओ। मम चरण में तेरी प्रीत, तुहाडी प्रीति ते साडे चरणा विच ही है ना। हाँ जी, मोह मैं मिलो आन सिख मीत, शरीर त्याग के मुड़ साडे विच ही आ मिलोगे। कहणगे गज के आखो वाहिगुरु। हाँ, तोहे सैत में अपर शरीर, तुसी शरीर त्यागना ना। महाराज कहिंदे भाई पारो, तुहाडे पिछों छेती असी भी शरीर त्याग देना। अज ना जी सवेरे एक सिख ना मेरी फोन ते गल हो रही सी जी, बाहर रहिंदे विदेश विच, वह कहिंदे वाह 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 धन गुरु अमरदास जी दे इन्ने कौतक, इन्नी कथा जिंदगी च नहीं सी सुनी। कहन लगे ते मैं उन्होंने आख्या, मैं क्या जी थोड़े दिनों महाराज के शरीर त्यागण की कथा आ जानी है। कहिंदे ना ना ना, ये काम ना करो, ये ना कथा सुनायो। कहिंदे मैं क्या जी क्यों, कहिंदे जी करदा जे गुरु अमरदास जी की कथा चलती रवे चलती रवे चलती रवे, इन्नी छेती शरीर त्याग देना महाराज। हाँ जी, पर जिनी लिखी है तो जिमें महाराज का भाणा उमें वरतना ही है जी। मतलब मैं उन्हां दी गल तो महसूस किया भी जिमें गुरु अमरदास जी दे नाल ही तुरे फिरदे होण जी। हाँ जी, निरे नाल ही ना तुरे फिरदे होण जी। कोई घर दा जी जावे जां किसे घर दे जी बारे पता लगे भी उन्हें शरीर त्याग देना, तो जिहड़ा दुख हुंदा ना जी वह दुख उन्होंने उदो महसूस किया। कहिंदे लै इन्नी छेती अजे ना ये कथा सुनायो जी, पर जिमें महाराज ने भाणा वरताउणा जी। महाराज कहण लगे भाई पारो, तुहाडे पिछों छेती मैं भी शरीर त्याग देना। तोहे सहत मैं अपर शरीर, तुहाडे ना जिमें फिर शरीर त्यागण तो बाद तुसीं भी शरीर नवा धारण करोगे, असीं भी धारण कर लांगे। पर विशों सिखन के हित तीर, ते फिर तुसीं सिख दे रूप च आ जाओ, असीं फिर गुरु दे रूप च आ जावांगे। गज के आखो वाहिगुरु। रूहां ते उही आउंदियां इहनां दी, मुड़ गुरु साहिब दे रूप च ही आउणा। महाराज कहिंदे कोई नहीं असीं इकट्ठे ही आवांगे। कहिण लगे वेखो किन्ना प्यार होएगा जी। करने काज अधिक जग माही, क्यों अजे बड़े काम असी संसार विच करने हैं। संत उदाहरण खलन खपाही, संतां दा उधार करांगे दुष्टां दा नास करांगे। कहण लगे सोने आग्या पारो कर बंदे, भाई पारो जी ने दूजा बचन नहीं कीता, उसे वेले सत बचन कीता। प्यारे अपने सतगुरु अपने मालक अपने परमेश्वर जी दे चरणा च मत्था टेकिया ते तुर पए जी। हाँ, कर बंधन को हृदय आनंदे, बस मन आनंदित हो गया जी। जदों महाराज ने कहा ना कोई नहीं शरीर त्याग दियो मुड़ कट्ठे ही आवांगे,
ਤੇ ਸਿੱਖ ਤੇ ਉਹ ਹੀ ਵਾਰ ਵਾਰ ਆਉਂਦੇ ਆ ਸਾਧ ਸੰਗਤ ਜੀ ਤੇ ਨਮਸਕਾਰ ਕਰਕੇ ਆਨੰਦਿਤ ਹੋ ਕੇ ਆਪਣੇ ਘਰ ਨੂੰ ਤੁਰ ਪਏ ਜੀ। ਗਮਨਿਓ ਗ੍ਰਹਿ ਪਹੁੰਚਿਓ ਤਤਕਾਲਾ, ਉਸੇ ਵੇਲੇ ਤਤਕਾਲ ਹੀ ਭਾਈ ਪਾਰੋ ਜੀ ਸਤ ਸੰਗਤ ਜੀ ਆਪਣੇ ਘਰ ਪਹੁੰਚ ਗਏ ਜੀ। ਅਧਿਕਾਰੀ ਜੇ ਭਿਖੈ ਵਿਸਾਲਾ, ਤੇ ਭਾਈ ਪਾਰੋ ਜੀ ਜਿਹੜੇ ਵੱਡੇ ਅਧਿਕਾਰੀ ਸਨ ਜੀ, ਬੜੀ ਵੱਡੀ ਪਦਵੀ ਦੇ ਮਾਲਕ ਸਨ। ਹਾਂਜੀ, ਸਰਬ ਸਮਾਜ ਬਾਂਟ ਤਿੰਨ ਦੀਨਸ। ਕਮਾਲ ਦੀ ਗੱਲ ਇਹ ਹੈ, ਜਦੋਂ ਘਰ ਗਏ ਆਪਣੇ ਘਰ ਦਾ ਸਾਰਾ ਸਮਾਨ ਵੰਡ ਦਿੱਤਾ ਜੀ। ਆਪਣੇ ਕੱਪੜੇ ਭਾਂਡੇ ਜੋ ਵੀ ਜਿਹੜਾ ਉਹਨਾਂ ਦਾ ਸੀ ਨਾ ਜੀ, ਉਹ ਸਾਰਾ ਕੁਝ ਵੰਡ ਦਿੱਤਾ ਜੀ। ਹਾਂਜੀ, ਬੜਵਾ ਬਸਤਰ ਦਰਬ ਰੱਖ ਲੀਨਸ। ਇੱਕ ਘੋੜੀ ਜਿਹਦੇ 'ਤੇ ਭਾਈ ਪਾਰੋ ਜੀ ਆਉਂਦੇ ਜਾਂਦੇ ਸੀਗੇ ਜੀ ਮਹਾਰਾਜ ਦੀ ਹਜ਼ੂਰੀ ਵਿੱਚ, ਉਹ ਘੋੜੀ ਅਤੇ ਥੋੜ੍ਹੀ ਜਿਹੀ ਮਾਇਆ ਅਤੇ ਇੱਕ ਦੋ ਬਸਤਰ ਰੱਖ ਲਏ ਜੀ। ਨਰ ਬ੍ਰਿੰਦਨ ਕੋ ਕਹਿਓ ਸੁਣਾਈ, ਤੇ ਆਮ ਜਿਹੜੇ ਲਾਗੇ ਪ੍ਰੇਮੀ ਸਨ ਨਾ ਭਾਈ ਪਾਰੋ ਜੀ ਦੇ, ਭਾਈ ਪਾਰੋ ਜੀ ਨੇ ਉਹਨਾਂ ਨੂੰ ਇਹ ਗੱਲ ਆਖੀ ਜੀ। ਇਹ ਗੁਰ ਵਸਤ ਦੇਹੋਂ ਪਹੁੰਚਾਈ, ਗੱਜ ਕੇ ਆਖੋ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਬਾਰੇ ਭਾਈ ਪਾਰੋ ਜੀ ਕਹਿਣ ਲੱਗੇ, ਪਿਆਰਿਓ ਇਹ ਘੋੜੀ ਮੇਰੇ ਸਤਿਗੁਰੂ ਨੂੰ ਭੇਟਾ ਕਰ ਦਿਓ, ਮੇਰੇ ਗੁਰੂ ਜੀ ਨੂੰ ਭੇਟਾ ਕਰ ਦਿਓ, ਤੇ ਆਹ ਮਾਇਆ ਵੀ ਮੇਰੇ ਗੁਰੂ ਜੀ ਨੂੰ ਭੇਟਾ ਕਰ ਦਿਓ। ਹਾਂਜੀ, ਇਮ ਸਭ ਹੇਰਤ ਤਨ ਤਜ ਪਾਰੋ। ਇਸ ਤਰੀਕੇ ਨਾਲ ਸਾਰਿਆਂ ਦੇ ਵੇਖਦਿਆਂ ਵੇਖਦਿਆਂ ਭਾਈ ਪਾਰੋ ਜੀ ਲੇਟ ਗਏ, ਵਾਹਿਗੁਰੂ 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 ਜਪਦਿਆਂ ਭਾਈ ਪਾਰੋ ਜੀ ਨੇ ਉੱਤੇ ਕੱਪੜਾ ਲੈ ਲਿਆ ਅਤੇ ਸਰੀਰ ਤਿਆਗ ਦਿੱਤਾ ਜੀ। ਗੁਰਮੁਖ ਜਨਮ ਸਵਾਰ, ਗੁਰਮੁਖ ਜਨਮ ਸਵਾਰ, ਗੁਰਮੁਖ ਜਨਮ ਸਵਾਰ, ਗੁਰਮੁਖ ਜਨਮ ਸਵਾਰ, ਦਰਗਹ ਚੱਲਿਆ ਦਰਗਹ ਚੱਲਿਆ, ਦਰਗਹ ਚੱਲਿਆ ਦਰਗਹ ਚੱਲਿਆ। ਬਸ ਉਹ ਭਾਈ ਪਾਰੋ ਜੀ ਨੇ ਵੇਖਦਿਆਂ ਵੇਖਦਿਆਂ ਸਰੀਰ ਤਿਆਗ ਦਿੱਤਾ ਜੀ। ਹਾਂਜੀ, ਫੂਲ ਮਾਲ ਗਜ ਤਜੈ ਸੁਖਾਰੋ। ਕਹਿੰਦੇ ਜਿਵੇਂ ਹਾਥੀ ਦੀ ਸੁੰਡ 'ਚ ਮਾਲਾ ਪਈ ਹੋਵੇ ਉਹ ਸਹਿਜੇ ਜੇ ਰੱਖ ਦਿੰਦਾ, ਸਹਿਜੇ ਜੇ ਹੀ ਸਰੀਰ ਤਿਆਗਤਾ ਜੀ। ਸਰੀਰ ਤਿਆਗਣ ਦਾ ਬੜਾ ਦੁੱਖ ਹੁੰਦਾ ਪਰ ਮਹਾਂਪੁਰਖਾਂ ਨੂੰ ਨਹੀਂ ਹੁੰਦਾ ਜੀ। ਗ੍ਰੰਥਾਂ ਵਿੱਚ ਲਿਖਿਆ, ਕੰਡਿਆਂ ਵਾਲੀ ਤਾਰ ਮੁੱਖ ਰਾਹੀਂ ਪਾ ਕੇ ਅਤੇ ਗੁਦਾਰਾ ਹੀ ਖਿੱਚ ਕੇ ਬਾਹਰ ਕੱਢ ਦਿਓ, ਜਿੰਨੀ ਦਰਦ ਹੁੰਦੀ ਹੈ ਓਨੀ ਦਰਦ ਮਰਨ ਲੱਗਿਆਂ ਹੁੰਦੀ ਹੈ। ਪਰ ਬੜੇ ਸਹਿਜੇ ਦੇ ਭਾਈ ਪਾਰੋ ਜੀ ਨੇ ਸਰੀਰ ਤਿਆਗ ਦਿੱਤਾ ਜੀ। ਸਭਨ ਕਰਿਓ ਸੰਸਕਾਰ ਬਣਾਏ, ਸਾਰਿਆਂ ਨੇ ਬੜੇ ਪ੍ਰੇਮ ਨਾਲ ਯੋਗ ਤਰੀਕੇ ਨਾਲ ਭਾਈ ਪਾਰੋ ਜੀ ਦੇ ਸਰੀਰ ਦਾ ਸੰਸਕਾਰ ਕੀਤਾ ਜੀ। ਜਥਾ ਯੋਗ ਚਾਹੀਏ ਸਭ ਭਾਏ, ਜਿਵੇਂ ਚਾਹੀਦਾ ਸੀ ਨਾ ਉਵੇਂ ਸੰਸਕਾਰ ਕੀਤਾ ਜੀ, ਇੱਕ ਗੁਰਮੁਖ ਦਾ ਜਿਵੇਂ ਚਾਹੀਦਾ ਸੀਗਾ। ਹਾਂਜੀ, ਸ਼੍ਰੀ ਗੁਰ ਬਿਖੈ ਆਨ ਲੈ ਹੋਵਾ, ਜਿਨ ਅਗਿਆਨ ਭਰਮ ਕੋ ਖੋਵਾ। ਬਸ ਭਾਈ ਪਾਰੋ ਜੀ ਦੀ ਅੰਦਰ ਦੀ ਜਿਹੜੀ ਜੋਤ ਸੀ ਨਾ ਉਹ ਸਾਧ ਸੰਗਤ ਜੀ ਗੁਰੂ ਅਮਰਦਾਸ ਜੀ ਦੇ ਵਿੱਚ ਸਮਾ ਗਈ ਜੀ। ਗੱਜ ਕੇ ਆਖੋ। ਹਾਂਜੀ, ਪੁੰਨ ਡੱਲੇ ਤੇ ਇੱਕ ਨਰ ਆਏ ਵਾ, ਪਾਰੋ ਕੋ ਪਰਲੋਕ ਸੁਣਾਏ। ਫਿਰ ਡੱਲੇ ਪਿੰਡ ਤੋਂ ਇੱਕ ਸਿੱਖ ਆਇਆ, ਉਹਨੇ ਆ ਕੇ ਮਹਾਰਾਜ ਗੁਰੂ ਅਮਰਦਾਸ ਜੀ ਨੂੰ ਦੱਸਿਆ, ਸੱਚੇ ਪਾਤਸ਼ਾਹ ਆਪ ਜੀ ਦੇ ਬੜੇ ਪਿਆਰੇ ਜਿਨ੍ਹਾਂ ਨਾਲ ਤੁਸੀਂ ਬੜਾ ਪਿਆਰ ਕਰਦੇ ਸੀ ਭਾਈ ਪਾਰੋ ਜੀ, ਮਹਾਰਾਜ ਉਹ ਸਰੀਰ ਤਿਆਗ ਗਏ ਹੈ। ਹਾਂਜੀ, ਸਭ ਸਿੱਖਣ ਕੋ ਮੋਹ ਮਹਾਨਾ। ਮਹਾਰਾਜ ਗੁਰੂ ਕੇ ਸਿੱਖਾਂ ਨੂੰ ਉਹਨਾਂ ਨਾਲ ਬੜਾ ਮੋਹ ਸੀ, ਬੜਾ ਪਿਆਰ ਸੀਗਾ ਜੀ। ਹਾਂਜੀ, ਸਿਮਰੈ ਪਾਰੋ ਕੇ ਗੁਣ ਨਾਨਾ। ਮਹਾਰਾਜ ਹੁਣ ਭਾਈ ਪਾਰੋ ਜੀ ਸਰੀਰ ਤਿਆਗ ਗਏ ਨਾ ਅਤੇ ਹੁਣ ਸਿੱਖ ਨਾ ਉਹਨਾਂ ਦੇ ਗੁਣ ਯਾਦ ਕਰਨ ਦੇ ਹੈ। ਗੁਣ ਸੁਣਿਓ ਉਹਨਾਂ ਵਿੱਚ ਕਿਹੜੇ ਕਿਹੜੇ ਸੀਗੇ ਜੀ। ਮ੍ਰਿਦੁਲ, ਸਰਲਤਾ, ਮੁਦਤਾ, ਮੈਤਰੀ। ਕਈ ਵਾਰੀ ਸਾਧ ਸੰਗਤ ਜੀ ਬੰਦਾ ਸਰੀਰ ਤਿਆਗ ਜਾਵੇ ਨਾ ਉਹਦੇ ਤੋਂ ਬਾਅਦ ਹੀ ਉਹਦੇ ਗੁਣ ਚੇਤੇ ਆਉਂਦੇ ਜੀ। ਹੁਣ ਸਾਰੇ ਕਹਿਣ ਲੱਗੇ, ਆਹਾ ਭਾਈ ਪਾਰੋ ਨੇ ਕਦੀ ਕਿਸੇ ਨਾਲ ਕੌੜਾ ਨਹੀਂ ਸੀ ਬੋਲਿਆ, ਬੜੇ ਮਿੱਠੇ ਬੋਲ ਸਨ, ਸਰਲਤਾ ਸੀਗੀ,
ਹਿਰਦਾ ਬਿਲਕੁਲ ਸਰਲ ਸੀਗਾ ਜੀ, ਖੁਸ਼ ਰਹਿੰਦੇ ਸੀਗੇ, ਮੈਤਰੀ ਸੁਭਾਵ ਸੀਗਾ। ਹਾਂਜੀ, ਬੜ ਜੋਧਾ ਮਨ ਸ਼ਤਰੂ ਜੈਤਰੀ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਨੇੜੇ ਨਹੀਂ ਸੀ ਆਉਣ ਦਿੱਤਾ। ਅਤੇ ਸਾਰੇ ਆਪਸ ਵਿੱਚ ਗੱਲਾਂ ਕਰਦੇ ਹੈ, ਭਾਈ ਪਾਰੋ ਜੀ ਬੜੇ ਵੱਡੇ ਯੋਧੇ ਹੋਏ ਹੈ, ਇਕੱਲਾ ਤਲਵਾਰ ਲੈ ਕੇ ਜੰਗ 'ਚ ਠਾਹ ਠਾਹ ਕਰਕੇ ਮਾਰੀ ਜਾਣਾ ਹੀ ਯੋਧਾ ਪੁਣਾ ਨਹੀਂ ਹੁੰਦਾ, ਮਨ ਰੂਪੀ ਵੈਰੀ ਨੂੰ ਮਾਰਨਾ ਵੀ ਯੋਧਾ ਹੁੰਦਾ ਜੀ। ਭਾਈ ਪਾਰੋ ਜੀ ਬੜੇ ਯੋਧੇ ਨੇ, ਬੜੇ ਸੂਰਮੇ ਨੇ। ਸਿੱਖ ਆਪਸ ਵਿੱਚ ਮਹਾਰਾਜ ਗੱਲਾਂ ਕਰਦੇ ਆ, ਪਿੱਛੇ ਜਿਹੇ ਸਿੰਘ ਸਾਹਿਬ ਨੇ ਸਰੀਰ ਤਿਆਗਿਆ, ਅਤੇ ਸੱਚੀ ਗੱਲ 'ਚ ਜਦੋਂ ਸਰੀਰ ਵਿੱਚ ਸਨ ਨਾ ਜੀ, ਉਦੋਂ ਨਹੀਂ ਉਹਨਾਂ ਦੇ ਗੁਣ ਚੇਤਾ ਆਏ ਜੀ, ਉਦੋਂ ਉਹਨਾਂ ਦੀਆਂ ਗੱਲਾਂ ਹੀ ਨਹੀਂ ਕੀਤੀਆਂ ਜੀ ਕਿਸੇ ਨੇ। ਮੈਨੂੰ ਇੱਕ ਲੁਧਿਆਣੇ ਦਾ ਸਿੰਘ ਕਹਿਣ ਲੱਗਾ, ਕਹਿੰਦਾ ਏਡੇ ਮਹਾਨ ਬੰਦੇ ਸੀ ਅਤੇ ਮੈਂ ਤਾਂ ਕਦੀ ਮਿਲਿਆ ਹੀ ਨਹੀਂ ਉਹਨਾਂ ਨੂੰ, ਕਹਿਣ ਲੱਗਾ। ਹਾਂਜੀ, ਉਦੋਂ ਨਹੀਂ ਗੱਲਾਂ ਚੇਤੇ ਆਉਂਦੀਆਂ ਸੰਗਤ ਜੀ, ਜਦੋਂ ਬੰਦਾ ਸਰੀਰ ਛੱਡ ਜਾਂਦਾ ਨਾ ਫਿਰ ਗੱਲਾਂ ਚੇਤੇ ਆਉਂਦੀਆਂ ਜੀ, ਫਿਰ ਗੱਲਾਂ ਚੇਤੇ ਆਉਂਦੀਆਂ। ਪਰਿਵਾਰਾਂ 'ਚ ਵੇਖ ਲਓ ਜੀ, ਅਤੇ ਮਸਕੀਨ ਜੀ ਤਾਂ ਕਹਿੰਦੇ ਸੀ ਵੀ ਮਹਾਂਪੁਰਖ ਦੇ 100 ਸਾਲ ਤੋਂ ਬਾਅਦ ਹੀ ਪਤਾ ਲੱਗਦਾ ਵੀ ਫਲਾਣਾ ਬੰਦਾ ਮਹਾਂਪੁਰਖ ਸੀਗਾ ਜੀ, ਪਹਿਲਾਂ ਨਹੀਂ ਪਤਾ ਲੱਗਦਾ ਜੀ। ਹਾਂਜੀ, ਧਰਵਰ ਸੰਸਰ ਪਰ ਉਪਕਾਰੀ, ਹੁਣ ਸਾਰੇ ਗੱਲਾਂ ਕਰਨ। ਕਹਿਣ ਲੱਗੇ ਮਹਾਰਾਜ ਭਾਈ ਪਾਰੋ ਜੀ ਤਾਂ ਬੜੇ ਪਰਉਪਕਾਰੀ ਸਨ। ਮਹਾਰਾਜ ਕਹਿੰਦੇ ਕਿੰਨੇ ਕੁ ਪਰਉਪਕਾਰੀ ਸੀਗੇ? ਕਹਿੰਦੇ ਮਹਾਰਾਜ ਜਿਵੇਂ ਰੁੱਖ ਹੁੰਦਾ, ਰੁੱਖ ਦਾ ਕੰਮ ਹੈ ਭਲਾ ਕਰਨਾ ਜੀ, ਜਣਾਉਂਦਾ ਵੀ ਨਹੀਂ ਹੈ ਰੁੱਖ ਫਿਰ ਕਦੀ। ਪਹਿਲੀ ਗੱਲ, ਰੁੱਖ ਧੁੱਪੇ ਖਲੋਤਾ ਰਹਿੰਦਾ ਜੀ। ਹਾਂਜੀ, ਕੋਈ ਪਾਣੀ ਪਾਵੇ ਜਾਂ ਨਾ ਪਾਵੇ, ਰੁੱਖ ਨੇ ਬੋਲ ਕੇ ਨਹੀਂ ਕਹਿਣਾ ਵੀ ਮੈਨੂੰ ਪਾਣੀ ਪਾਓ ਜੀ, ਕਦੀ ਨਹੀਂ ਰੁੱਖ ਨੇ ਕਿਹਾ ਜੀ। ਫਿਰ ਛਾਂ ਦਿੰਦਾ, ਫਲ ਦਿੰਦਾ, ਅਤੇ ਕੱਟਿਆ ਵੀ ਜਾਵੇ ਤਾਂ ਸਾਡੇ ਘਰਾਂ ਦੇ ਫਰਨੀਚਰ ਬਣ ਜਾਂਦਾ ਜੀ, ਸਾਡੇ ਘਰ ਦਾ ਜੀ ਉਹਦਾ ਜੀ। ਮਹਾਰਾਜ ਜਿਵੇਂ ਰੁੱਖ ਪਰਉਪਕਾਰੀ ਹੁੰਦਾ ਹੈ ਨਾ, ਉਹੋ ਜਿਹਾ ਜੀਵਨ ਸੀ ਭਾਈ ਪਾਰੋ ਜੀ ਦਾ। ਸਹਿਨਸ਼ੀਲ ਔਰ ਧੀਰਜ ਧਾਰੀ, ਕਿਸੇ ਨੇ ਮੰਦਾ ਬਚਨ ਵੀ ਬੋਲ ਜਾਣਾ ਨਾ ਤੇ ਮਹਾਰਾਜ ਭਾਈ ਪਾਰੋ ਨੇ ਕਦੇ ਮੁੜ ਕੇ ਨਹੀਂ ਕੁਝ ਕਹਿਣਾ। ਬੜੇ ਸਹਿਣਸ਼ੀਲ ਸਨ, ਬੜੇ ਧੀਰਜ ਧਾਰੀ ਸਨ। ਅਸਲ ਵਿੱਚ ਗੁਣ ਜਿਹੜੇ ਆ ਨਾ, ਇਹ ਬੰਦੇ ਦੇ ਅੰਦਰ ਦੀ ਤਰੱਕੀ ਕਰਾਉਂਦੇ ਆ। ਗੱਜ ਕੇ ਆਖੋ ਵਾਹਿਗੁਰੂ। ਬੜੇ ਧਿਆਨ ਨਾਲ ਸੁਣਿਓ, ਤੁਹਾਨੂੰ ਕੋਈ ਮੰਦਾ ਬੋਲੇ ਜੀ, ਤੁਸੀਂ ਉਹਦੀ ਗੱਲ ਸਹਿਜੋ, ਵੇਖਿਓ ਤੁਹਾਡੀ ਦਿਨਾਂ 'ਚ ਤਰੱਕੀ ਹੋ ਜਾਏਗੀ ਜੀ, ਰੱਬ ਦੇ ਨਾਮ ਵਾਲੇ ਪਾਸਿਓਂ ਜੀ, ਸਿਮਰਨ ਵਾਲੇ ਪਾਸਿਓਂ। ਅਤੇ ਕੋਈ ਬੋਲੇ ਮੰਦਾ ਅਤੇ ਤੁਸੀਂ ਵੀ ਅੱਗੋਂ ਤਰਸ਼ੂਲ ਫੜ ਲਓ, ਅਤੇ ਫਿਰ ਜਪਿਆ ਹੋਇਆ ਨਾਮ ਵੇਸਟ ਹੋ ਜਾਏਗਾ ਜੀ। ਮਹਾਰਾਜ ਸੱਚੇ ਪਾਤਸ਼ਾਹ ਗਰੀਬ ਨਵਾਜ ਭਾਈ ਪਾਰੋ ਜੀ ਤਾਂ ਬੜੇ ਸਹਿਣਸ਼ੀਲ ਸਨ ਮਹਾਰਾਜ। ਸਤਿਗੁਰ ਸਿੱਖਣ ਕੋ ਸਮਝਾਏ, ਫਿਰ ਅੱਗੋਂ ਗੁਰੂ ਅਮਰਦਾਸ ਸਾਹਿਬ ਕਹਿਣ ਲੱਗੇ ਸਾਰੇ ਸਿੱਖਾਂ ਨੂੰ, ਹਾਂਜੀ, ਇਹ ਆਨੰਦ ਕੇ ਸਿੰਧ ਸਮਾਏ। ਮਹਾਰਾਜ ਕਹਿੰਦੇ ਸਿੱਖੋ, ਭਾਈ ਪਾਰੋ ਆਨੰਦ ਦੇ ਸਮੁੰਦਰ ਵਿੱਚ ਸਮਾ ਗਏ ਆ। ਕਹਿਣ ਲੱਗੇ ਆਨੰਦੀ ਹੋ ਗਏ, ਆਨੰਦੀ ਜੀ। ਮਰਨ ਤੋਂ ਬਾਅਦ ਨਹੀਂ ਬੰਦੇ ਦਾ ਪਤਾ ਲੱਗਦਾ ਕੀ ਬਣਦਾ ਜੀ। ਉਹ ਇੱਕ ਗੁਰਮੁਖ ਪਿਆਰਾ ਸੁਣਾ ਰਿਹਾ ਸੀ, ਕਹਿਣ ਲੱਗਾ ਵੀ ਬੰਦਾ ਚਿੰਤਾਵਾਂ ਤੋਂ ਮੁਕਤ ਹੋਣ ਲਈ ਸੁਸਾਈਡ ਕਰ ਲੈਂਦਾ ਜੀ, ਚੈਨ ਲੈਣ ਲਈ ਮਰਦਾ, ਅਤੇ ਜੇ ਮਰ ਕੇ ਵੀ ਨਾ ਚੈਨ ਆਇਆ ਤਾਂ ਫਿਰ ਕੀ ਬਣੇਗਾ ਜੀ। ਜ਼ਰੂਰੀ ਥੋੜ੍ਹੀ ਮਰ ਕੇ ਚੈਨ ਆਵੇ ਜੀ, ਮਰ ਕੇ ਹੋਰ ਕੰਮ ਸ਼ੁਰੂ ਹੋ ਜਾਂਦੇ ਜੀ, ਆਤਮਾ ਦੇ ਹੋਰ ਬੜੇ ਝਮੇਲੇ ਹੈਗੇ ਜੀ। ਅਤੇ ਗੁਰੂ ਸਾਹਿਬ ਖੁਦ ਦੱਸ ਰਹੇ ਹੈ, ਮਹਾਰਾਜ ਕਹਿੰਦੇ ਸਿੱਖੋ ਭਾਈ ਪਾਰੋ ਆਨੰਦ ਦੇ ਸਮੁੰਦਰ ਵਿੱਚ ਲੀਨ ਹੋ ਗਏ ਹੈ। ਹਾਂਜੀ, ਆਸ ਨਰ ਹੋਤ ਨਾ ਸੋਚਣ ਯੋਗ, ਜਦੋਂ ਐਸੇ ਪੁਰਸ਼ ਹੋਣ ਨਾ, ਐਸੇ ਪੁਰਸ਼ ਫਿਰ ਸੋਚਾਂ ਨਹੀਂ ਸੋਚਣੀਆਂ ਚਾਹੀਦੀਆਂ। ਮੈਂ ਕੱਲ੍ਹ ਵੀ ਬੇਨਤੀ ਕੀਤੀ ਸੀ ਸਵੇਰ ਦੇ ਸਮੇਂ ਸਿੰਘ ਸਾਹਿਬ ਸੁਖਜਿੰਦਰ ਸਿੰਘ ਜੀ ਦੇ ਬਾਰੇ ਜੀ, ਹਾਂਜੀ, ਵੀ ਇਹ ਕਹਿਣਾ ਵੀ ਮਹਾਰਾਜ ਉਹਨਾਂ ਨੂੰ ਚਰਨਾਂ 'ਚ ਨਿਵਾਸ ਦਿਓ, ਇਹ ਤਾਂ ਸਾਡੀ ਭੁੱਲ ਹੈਗੀ ਹੈ ਜੀ, ਸਾਡੀ ਭੁੱਲ ਹੈਗੀ ਹੈ। ਜਿਹਨੇ ਜਿਉਂਦਿਆਂ ਦੀ ਮਹਾਰਾਜ ਦੀ ਸੇਵਾ ਕੀਤੀ,
सिखी नूं समर्पित शरीर त्याग दिता वो तो पहले ही चरणा विच हैगा जी, वो तो पहले ही चरणा च है। महाराज कहन लगे इहो जे पुरशां बारे नहीं सोचीदा भी वो उन्हां दा अफसोस नहीं करीदा। जिवें बाबा बुढ़ा साहब गए तो गुरु हरगोबिंद साहब कहिंदे सिखो वधाई होवे, बाबा जी ने शरीर त्यागिया तो गुरु हरगोबिंद साहब ने सिखां नूं वधाई दित्ती जी। ब्रह्म ज्ञान सो जिन को जोग, महाराज कहिंदे उह ते ब्रह्म ज्ञानी है भाई पारो जी, उह ते जुड़े हुए है टिके हुए है। जिन्हा जन्म बिशियन लगहारा, हाँ उन्हां दा अफसोस करना चाहीदा है जिन्हां ने विषय वकारां विच पै के अपना जन्म हार लिया जी। हाँ जी, जथा जूप मैं दरब उदारा, जिवें जुए विच पै के ते बंदा जुआ हार जांदा ते माया भी गवा बैंदा, उहदे नाल अफसोस करदे लोक जी। नह गुरु शब्द जिन्हों कब सुनियो, जदों साध संगत जी बाबा बुढ़ा साहब जी ने शरीर त्यागिया ना, मैं आप बेनती करके खिमा मंगांगा, इन बिन गल ढुकदी है। बाबा जी दे चार पुत्र सन जी बाबा बुढ़ा जी दे, कई पुछदे भी बाबा जी दा विआह होया सीगा, ते बाबा जी दे चार पुत्र सन, बाबा भाना जी, बाबा सिधारी जी, बाबा भिखारी जी ते बाबा महमू जी। ते रात नूं छेवें पातशाह महाराज बाबा जी दे कोल बैठे ते बाबा भाना जी नूं सद्या बाबा बुढ़ा जी ने, अपने पुत्र दी बाँह गुरु हरगोबिंद साहब दे हाथ च फड़ा के ना कहन लगे सतगुरु मेरी ते तुहाडे चरणां नाल निभ गई है, कृपा करियो मेरे पुत दी भी निभ जावे। महाराज बड़े प्रसन्न होए। बाबा बुढ़ा साहब विच इन्नी निम्रता सी, बाबा जी गुरु साहब नूं कहण लगे महाराज एक बार अपनी रसना तो ये गल कह दिओ, जा बुढ़िया तेनू बख्श दिता, एक बारी कह दिओ। अपने लिए कोई सत्कार वाले बोल नहीं बोले जी, भी मैनू बाबा बुढ़ा साहब आखो, नहीं कहिंदे एक बार ये कह दिओ जा बुढ़िया तेनू बख्श दिता। महाराज कहिंदे बाबा जी तुसी गुरु नानक साहब का प्यार माणिया है ते साढ़े पिता जी कह गए है गुरु नानक जिन सुनिया पेखिया से फिर गर्भास ना भरिया रे, ते अखीर रात कट्ठे सुते लागे लागे पलंगे डठे, एक पलंगे ते गुरु हरगोबिंद साहब दूजे ते बाबा बुढ़ा साहब। दिन चढ़िया अमृत वेले बाबा जी ने इशनान किया, नवे बस्त्र पाए, छेवें पातशाह दे सामने बह गए इक्को पलंगे ते। महाराज कहिंदे बाबा जी की गल, ते बाबा बुढ़ा साहब कहन लगे महाराज अज रज के तुहाडे दर्शन करने हैं। महाराज कहिंदे बाबा जी की गल अज रज के दर्शन करने, कहिंदे हाँ महाराज कल नूं दर्शन करन वास्ते शरीर दियां अखां ने नहीं होना महाराज, अज रज के दर्शन करने। महाराज सतबचन करदे आ, बाबा बुढ़ा साहब जपजी साहब का पाठ आरंभ करते हैं। वेखो प्यारियो आपां ते जीव करके पाठ करते हैं, पर जदों पाठ करिए ना जपजी साहब का, उहदे विच पहलां हुक्म दियां पौड़ियां आउंदियां ने, फिर गावे दियां आउंदियां ने, फिर सुणियां दियां आउंदियां ने, फिर मन्नियां दियां आउंदियां ने, असंखां वालियां आउंदियां ने, सौ दर आउंदा है, पंज खंड आउंदे है, ये सिख दी अवस्था है। बाबा बुढ़ा साहब ने जीव करके जपजी साहब नहीं किया, बाबा बुढ़ा साहब सुणियां दियां मन्नियां दियां अवस्थावां टप चुके सन जी। जदों बाबा बुढ़ा साहब ने सचखंड वाली पौड़ी पढ़ी ना, ते बाबा बुढ़ा साहब ने पाठ किया सचखंड वसै निरंकार, महाराज छेवें पातशाह मुस्कराउण लग पए। उहदा कारण इह सी गुरु साहब नूं पता सी बाबा जी दरगाह दे सचखंड दे दरवाजे दे अगे खलोते हुए है। केती छुट्टी नाल बाबा जी ने कहा ते गोदी च सिर रख दिता जी। छेवें पातशाह जी दी उम्र 30 साल की,
ਤੇ ਬਾਬਾ ਬੁੱਢਾ ਜੀ ਦੀ ਉਮਰ ਇੱਕ ਸਦੀ ਤੋਂ ਵੱਧ ਸੀਗੀ ਜੀ, 125 ਸਾਲ ਸੀਗੀ ਜੀ। ਉਹ ਮੁੜ ਸਿਰ ਨਹੀਂ ਚੁੱਕਿਆ ਜੀ। ਮਹਾਰਾਜ ਵੇਖਦੇ ਬਾਬਾ ਜੀ ਨੇ ਸਰੀਰ ਤਿਆਗ ਦਿੱਤਾ ਤੇ ਗੁਰੂ ਹਰਗੋਬਿੰਦ ਸਾਹਿਬ ਕਹਿਣ ਲੱਗੇ, ਸਿੱਖੋ ਵਧਾਈ ਹੋਵੇ। ਸਿੱਖਾਂ ਦੇ ਨੇਤਰਾਂ 'ਚ ਜਲ ਆਉਣ ਲੱਗ ਪਿਆ ਵੀ ਬਾਬਾ ਜੀ ਸਰੀਰ ਤਿਆਗ ਗਏ ਹੈ। ਮਹਾਰਾਜ ਫਿਰ ਕਹਿਣ ਲੱਗੇ, ਸਿੱਖੋ ਵਧਾਈ ਹੋਵੇ। ਤੀਜੀ ਵਾਰੀ ਫਿਰ ਆਖਿਆ, ਸਿੱਖੋ ਵਧਾਈ ਹੋਵੇ। ਕੋਲ ਖਲੋਤੇ ਬਾਬਾ ਬਿਧੀ ਚੰਦ ਕਹਿਣ ਲੱਗੇ, ਮਹਾਰਾਜ ਬਾਬਾ ਜੀ ਸਰੀਰ ਤਿਆਗ ਗਏ, ਤੁਸੀਂ ਸਾਨੂੰ ਵਧਾਈ ਦੇ ਰਹੇ ਹੋ? ਨਹੀਂ ਦਿੱਤੀ ਜਾਂਦੀ ਕਿਸੇ ਦੇ ਘਰ ਵਿੱਚ ਇੰਜ ਹੋਵੇ, ਕਹਿ ਕੇ ਵੇਖ ਲਿਓ ਕੁੱਟ ਸੁੱਟਣਗੇ। ਮਹਾਰਾਜ ਕਹਿੰਦੇ, ਪਿਆਰਿਓ ਜਿਹੜੇ ਜਿੱਤ ਜਾਂਦੇ ਵਧਾਈਆਂ ਉਹਨਾਂ ਨੂੰ ਦਿੱਤੀਆਂ ਜਾਂਦੀਆਂ ਨੇ, ਜਿਹੜੇ ਹਾਰ ਜਾਣ ਨਾ ਉਹਨਾਂ ਨਾਲ ਅਫਸੋਸ ਕੀਤਾ ਜਾਂਦਾ ਹੈ। ਅਤੇ ਸਤਿਗੁਰੂ ਜੀ ਨੇ ਸ਼ਬਦ ਵਰਤਿਆ, ਮਹਾਰਾਜ ਕਹਿੰਦੇ, ਸੰਤ ਮੂਏ ਕਿਆ ਰੋਈਐ, ਜੋ ਆਪਣੇ ਗ੍ਰਹਿ ਜਾਏ, ਰੋਵੋ ਸਾਕਤ ਵਾਪਰੇ, ਜੋ ਹਾਟੈ ਹਾਟ ਬਿਕਾਏ। ਮਹਾਰਾਜ ਕਹਿੰਦੇ, ਪਿਆਰਿਓ ਸੰਤ ਮਰੇ, ਸੰਤ ਦੇ ਮਰਨ 'ਤੇ ਰੋਣਾ ਨਹੀਂ ਚਾਹੀਦਾ। ਕਿਉਂ? ਸੰਤ ਆਪਣੇ ਨਿੱਜੀ ਘਰ ਵਿੱਚ ਚਲੇ ਗਿਆ ਜੀ। ਰੋਣਾ ਚੋਰ ਦੀ ਮੌਤ 'ਤੇ ਰੋਵੋ। ਸਾਰੀ ਉਮਰ ਵਿਕਦਾ ਹੀ ਰਿਹਾ, ਦੁਕਾਨਾਂ 'ਤੇ ਹੀ ਜਾਂਦਾ ਰਿਹਾ। ਗੁਰੂ ਅਮਰਦਾਸ ਸਾਹਿਬ ਵੀ ਭਾਈ ਪਾਰੋ ਜੀ ਦੇ ਜਾਣ 'ਤੇ ਇਹੋ ਕਹਿ ਰਹੇ ਹੈ। ਮਹਾਰਾਜ ਕਹਿੰਦੇ, ਜੇ ਸੋਚਣ ਕੇ ਜੋਗ ਸਭਿਨ ਕੇ, ਜੋ ਤਤਪਰ ਨਹਿ ਗੁਰੂ ਜਨਨ ਕੇ। ਜਿਹੜੇ ਸੰਗਤ ਨਹੀਂ ਨਾ ਕਰਦੇ ਉਹਨਾਂ ਦੇ ਮਰਨ 'ਤੇ ਰੋਵੋ। ਕਿਉਂ? ਜ਼ਿੰਦਗੀ ਹਾਰ ਗਏ ਹੈ। ਹਾਂਜੀ, ਕਹਿ ਦਾਸਨ ਕੋ ਧੀਰਜ ਦੀਨ, ਗੁਰਮੁਖਾਂ ਦੇ ਜਾਣ ਉੱਤੇ ਰੋਈਦਾ ਨਹੀਂ ਹੈ। ਇਹ ਬਚਨ ਕਹਿ ਕੇ ਸੱਚੇ ਪਾਤਸ਼ਾਹ ਜੀ ਨੇ ਸਾਰਿਆਂ ਨੂੰ ਧੀਰਜ ਦਿੱਤਾ। ਦੀਨ ਮਨੇ ਜੋ ਪ੍ਰੇਮ ਪ੍ਰਵੀਨ, ਸਿੱਖਾਂ ਦੇ ਮਨ 'ਤੇ ਵੀ ਅਸਰ ਹੋਇਆ ਜੀ ਭਾਈ ਪਾਰੋ ਜੀ ਦੇ ਸਰੀਰ ਤਿਆਗਣ ਦਾ। ਹਾਂਜੀ, ਬੀਨ ਸਿੱਖਣ ਸਭ 'ਤੇ ਖਟ ਲੀਨ, ਲੀਨ ਪ੍ਰੇਮ ਮੈਂ ਜਿਨ ਮਨ ਕੀਨ। ਕਿਉਂ? ਭਾਈ ਪਾਰੋ ਜੀ ਦਾ ਮਨ ਪਿਆਰ ਵਿੱਚ ਲੀਨ ਸੀਗਾ ਜੀ, ਭਿੱਜੇ ਪਏ ਸਨ ਪਿਆਰ ਵਿੱਚ ਦੀ। ਨਾਮ ਮੋਹਰੀ ਛੋਟੋ ਨੰਦਨ, ਨਿਕਟ ਹਕਾਰਿਓ ਕਸ਼ਟ ਨਿਕੰਦਨ। ਮਹਾਰਾਜ ਨੇ ਆਪਣੇ ਛੋਟੇ ਪੁੱਤਰ ਨੂੰ ਸੱਦਿਆ ਜੀ। ਛੋਟੇ ਪੁੱਤਰ ਦਾ ਨਾਮ ਸੀ ਬਾਬਾ ਮੋਹਰੀ ਜੀ। ਮਹਾਰਾਜ ਕਹਿੰਦੇ, ਮੋਹਰੀ ਜੀ ਸਾਡੇ ਕੋਲ ਆਵੋ। ਹਾਂਜੀ, ਆਨ ਕੀਨ ਤਿੰਨ ਪਦ ਪਰ ਬੰਧਨ। ਬਾਬਾ ਮੋਹਰੀ ਜੀ ਨੇ ਮਹਾਰਾਜ ਦੇ ਚਰਨਾਂ 'ਤੇ ਆ ਕੇ ਨਮਸਕਾਰ ਕੀਤੀ। ਆਪ ਜੀ ਵੀ ਕਰੋ, ਧੰਨ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ। ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ। ਸ਼੍ਰੀ ਗੁਰ ਪਿਤ ਕੋ ਚਹਿ ਅਭਿਨੰਦਨ, ਪੁੱਤਰ ਬਿਲੋਕਿਓ ਸਥਿਤ ਅਗਾਰੀ, ਖੱਟ ਸੰਗ ਕੇ ਸਿੱਖ ਗਿਰਾ ਉਚਾਰੀ। ਪਾਰੋ ਪਰਮ ਹੰਸ ਮਮ ਪਿਆਰੋ, ਤਜਿਓ ਸਰੀਰ ਸੋ ਸਥਿਰ ਸੁਖਾਰੋ। ਮਹਾਰਾਜ ਕਹਿਣ ਲੱਗੇ, ਮੋਹਰੀ ਜੀ 6 ਸਿੱਖ ਨਾਲ ਲੈ ਜਾਓ। ਭਾਈ ਪਾਰੋ ਸਾਡਾ ਪਿਆਰਾ ਸੀ ਕਹਿਣ ਲੱਗੇ। ਵੇਖੋ, ਤੁਸੀਂ ਹੁਣੇ ਕਥਾ ਸੁਣੀ ਹੈ। ਮਹਾਰਾਜ ਨੇ ਭਾਈ ਪਾਰੋ ਨੂੰ ਕਿਹਾ, ਸਰੀਰ ਤਿਆਗ ਦਿਓ, ਇਕੱਠੇ ਹੀ ਫਿਰ ਆਵਾਂਗੇ। ਕਹਿਣ ਲੱਗੇ, ਤੁਸੀਂ ਸਿੱਖ ਬਣ ਕੇ ਆ ਜਿਓ, ਅਸੀਂ ਗੁਰੂ ਬਣ ਕੇ ਆ ਜਾਵਾਂਗੇ। ਮਹਾਰਾਜ ਕਹਿੰਦੇ, ਭਾਈ ਪਾਰੋ ਸਾਡਾ ਪਿਆਰਾ ਸੀ, 6 ਸਿੱਖ ਆਪਣੇ ਨਾਲ ਲੈ ਜਾਵੋ ਤੇ ਜਾ ਕੇ ਭਾਈ ਪਾਰੋ ਦੇ ਪਰਿਵਾਰ ਨੂੰ ਧੀਰਜ ਦੇਵੋ। ਹਾਂਜੀ, ਡੱਲੇ ਗ੍ਰਾਮ ਅਭੈ ਚਲ ਜਾਓ, ਜਥਾ ਜੋਗ ਕਰ ਸਭ ਹਰ ਖਾਓ। ਸਾਰਿਆਂ ਨੂੰ ਉੱਥੇ ਪ੍ਰਸੰਨ ਕਰਿਓ, ਲੰਗਰ ਲਾਇਓ ਉੱਥੇ। ਕਹਿਣ ਲੱਗੇ, ਸੁਨਤ ਮੋਹਰੀ ਹੋਇ ਕਰ ਤਿਆਰ, ਪਿਤ ਬੰਦਿਓ ਅਸਵਾ ਭਾ ਅਸਵਾਰ। ਤੇ ਬਾਬਾ ਭਾਈ ਮੋਹਰੀ ਜੀ ਮਹਾਰਾਜ ਨੂੰ ਮੱਥਾ ਟੇਕ ਕੇ 6 ਸਿੱਖ ਆਪਣੇ ਨਾਲ ਲੈ ਕੇ ਤੁਰ ਪਏ ਹੈ ਡੱਲੇ ਪਿੰਡ ਨੂੰ ਜੀ। ਡੱਲਾ ਪਿੰਡ ਕਿੱਥੇ ਹੈ? ਜਦੋਂ ਆਪਾਂ ਸੁਲਤਾਨਪੁਰ ਲੋਧੀ ਪਹੁੰਚ ਗਏ, ਉੱਥੋਂ 1 ਕਿਲੋਮੀਟਰ ਦੂਰ ਫਾਟਕ ਪਾਰ ਕਰਕੇ ਡੱਲਾ ਪਿੰਡ ਆਉਂਦਾ ਹੈ ਜੀ। 72 ਬ੍ਰਹਮ ਗਿਆਨੀ ਉਸ ਪਿੰਡ ਵਿੱਚ ਇਕੱਠੇ ਹੋਏ ਹੈ ਜੀ। ਮਹਾਰਾਜ ਨੇ ਡੱਲੇ ਪਿੰਡ ਭੇਜਿਆ। ਅੱਗੋਂ ਹੁਣ ਜੋ ਪ੍ਰਸੰਗ ਹੈ ਉਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ, ਸਮਾਂ ਵੱਧ ਹੋ ਰਿਹਾ। ਬੜੇ ਪਿਆਰ ਨਾਲ ਜਪੋ ਸਾਰੇ, ਵਾਹਿਗੁਰੂ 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 ਵਾਹਿਗੁਰੂ।
गुरु वाहे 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 वाहे गुरु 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 सच्चे पातशाह मेहर करण बख्शिश करण भाई पारो जी महाराज बहुत प्यारे सीगे जी बहुत प्यारे छोटी गल है गुरु अमरदास साहब कहिंदे पारो तेनू गुरता गद्दी दे देनी है असीं तेरे ते इन्ने खुश हैं ते ऐसे सिख बार बार जन्म धार के आउंदे रहन भला करदे रहन ये महाराज सच्चे पातशाह कृपा करन होईआं भुल्लां चुक्कां दी खिमा बख्शिश करनी सतगुरु सारियां संगतां ते मेहरा करन कृपा करन भाई हरदीप सिंह जी महाराज दे दर दे कीर्तनीए आए है जियो आया नूं सच्चे पातशाह होशण रंग लाउण भाग लाउण मेहरा करन सच्चे पातशाह भुल्लां चुक्कां दी खिमा बख्शियो प्यार नाल गज के फतेह बुलाओ वाहिगुरु जी का खालसा वाहिगुरु जी की फतेह सुखा होटल